ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮਾਫ ਕਰਨਾ ਕੁਝ ਸਕਿੰਟ ਲਈ ਆਡੀਓ ਸ਼ਾਇਦ ਨਹੀਂ ਚੱਲੀ। ਸੋ ਮੈਂ ਤੁਹਾਨੂੰ ਫੇਰ ਇੱਕ ਵਾਰੀ ਤੁਹਾਡਾ PC24 RET ਵਿੱਚ ਤੁਹਾਡਾ ਸਵਾਗਤ ਕਰਦਾ। ਅੱਜ ਸਾਡੇ ਨਾਲ ਜੁੜਨ ਜਾ ਰਿਹਾ ਹੈ ਇੱਕ ਬਹੁਤ ਹੀ ਐਕਸਪੀਰੀਅੰਸਡ ਇਮੀਗ੍ਰੇਸ਼ਨ ਐਡਵਾਈਜ਼ਰ। ਉਹਨਾਂ ਦਾ ਨਾਮ ਹੈ ਜੀ ਰੂਪਾਲੀ ਗੁਲਾਟੀ। ਸੋ ਆਈ ਹੋਪ ਇਫ ਐਵਰੀਥਿੰਗ ਗੋਜ਼ ਵੈਲ ਯੂ ਵਿਲ ਬੀ ਏਬਲ ਟੂ ਹੀਅਰ ਹਰ ਆਊਟ। ਬਹੁਤ ਲੰਬਾ ਚੌੜਾ ਤਜਰਬਾ ਉਹਨਾਂ ਦਾ ਜੀ। ਸੋ ਮੈਂ ਦਰਖਾਸਤ ਕਰੂੰਗਾ ਕਿ ਜੇ ਤੁਹਾਡੇ ਕੋਲ ਕੋਈ ਕੁਐਸਚਨ ਹੈਗਾ ਤੇ ਸਾਨੂੰ ਤੁਸੀਂ ਸਾਡੀਆਂ ਸਟੂਡੀਓ ਲਾਈਨਸ ਦੇ ਉੱਤੇ ਕਾਲ ਕਰ ਸਕਦੇ ਹੋ 6479561020 6478001518। ਸਾਡਾ ਪ੍ਰੋਗਰਾਮ ਇਸ ਵਕਤ YouTube, LinkedIn, Twitter, PC24 RET TV ਦਾ ਫੇਸਬੁੱਕ ਗਰੁੱਪ ਉੱਥੇ ਨਸ਼ਰ ਕੀਤਾ ਜਾ ਰਿਹਾ। ਤੁਸੀਂ ਸਾਨੂੰ ਕਿਸੇ ਵੀ ਮਾਧਿਅਮ ਰਾਹੀਂ ਕੰਟੈਕਟ ਕਰ ਸਕਦੇ ਹੋ। ਜੇ ਤੁਹਾਡਾ ਕੋਈ ਸਵਾਲ ਦਾ ਜਵਾਬ ਦੇਣਾ ਹੋਇਆ ਅਸੀਂ ਜ਼ਰੂਰ ਉਸ ਜਵਾਬ ਨੂੰ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਬਾਕੀ ਇਹ ਜੀ ਜਿਹੜੀਆਂ ਮਕਾਨਾਂ ਦੀਆਂ ਸੇਲਾਂ ਨੇ ਉਹ ਘਟੀਆਂ ਨੇ, ਉਹਨਾਂ ਬਾਰੇ ਅਸੀਂ ਗੱਲਬਾਤ ਕਰਾਂਗੇ। ਕੀਮਤਾਂ ਬਾਰੇ ਮੇਰੇ ਨਾਲ ਕੱਲ੍ਹ ਕਈ ਲੋਕਾਂ ਦੀਆਂ ਗੱਲਾਂ ਹੋਈਆਂ ਕਿਸੇ ਲਾਈਵ ਵੀਡੀਓ ਦੇ ਵਿੱਚ, ਅਤੇ ਮੈਨੂੰ ਲੱਗਦਾ ਕਿ ਮੈਨੂੰ ਉਹ ਗੱਲਾਂ ਵੀ ਇੱਥੇ ਕਰ ਲੈਣੀਆਂ ਚਾਹੀਦੀਆਂ। ਅਤੇ ਜੇ ਉਹ ਸੱਜਣ ਇਸ ਬਰੋਡਕਾਸਟ ਨੂੰ ਦੇਖ ਰਹੇ ਆ ਅਤੇ ਮੇਰੀ ਦਰਖਾਸਤ ਹੈ ਕਿ ਸਾਡੇ ਨਾਲ ਇੰਟਰੈਕਟ ਕਰਨ, ਸਾਨੂੰ ਸਵਾਲ ਪੁੱਛਣ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ। ਪ੍ਰੋਗਰਾਮ ਅੱਗੇ ਵਧਾਉਣ ਤੋਂ ਪਹਿਲਾਂ ਅਸੀਂ ਉਹਨਾਂ ਸਾਰੇ ਸੱਜਣਾਂ ਨੂੰ ਜਿਨ੍ਹਾਂ ਦੇ ਅੱਜ ਜਨਮ ਦਿਨ ਆ, ਜਿਨ੍ਹਾਂ ਦੀ ਅੱਜ ਐਨੀਵਰਸਰੀ ਹੈ, ਜਿਨ੍ਹਾਂ ਨੇ ਆਪਣੇ ਘਰਾਂ ਦੀ ਕਲੋਜ਼ਿੰਗ ਕਰਾ ਲਿੱਤੀ ਹੈ, ਸੁਪਨੇ ਪੂਰੇ ਕਰ ਲਿੱਤੇ ਹੈ, ਜਿਨ੍ਹਾਂ ਨੇ ਆਪਣੀ ਇਨਕਮ ਨੂੰ ਪ੍ਰੋਟੈਕਟ ਕਰ ਲਿਆ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ, ਤਾਂ ਕਿ ਉਹਨਾਂ ਦੀ ਅਣਸੁਖਾਵੀਂ ਮੌਤ ਨਾਲ ਜਾਂ ਕੋਈ ਡਿਸੇਬਿਲਿਟੀ ਨਾਲ ਉਹਨਾਂ ਦੇ ਪਰਿਵਾਰ ਨੂੰ ਅਸਰ ਨਾ ਪਵੇ। ਉਹਨਾਂ ਸਾਰਿਆਂ ਨੂੰ ਅਸੀਂ ਲੱਖ ਲੱਖ ਮੁਬਾਰਕਬਾਦ ਦੇਵਾਂਗੇ। ਤੁਸੀਂ ਇੱਦਾਂ ਹੀ ਰੋਸ਼ਨੀ ਚਾਰੇ ਪਾਸੇ ਫੈਲਾਉਂਦੇ ਰਹੋ ਜੀ, ਇਸ ਤੋਂ ਵੱਡੀ ਗੱਲ ਕੋਈ ਨਹੀਂ। ਗੁਰਬਾਣੀ ਕਹਿੰਦੀ ਹੈ ਕਿ ਜਿਹੜਾ ਪਹਿਲਾ ਉਹਦਾ ਮੂਲ ਮੰਤਰ ਆ, ਕਹਿੰਦੇ ਜੀ ਸੱਚ ਬੋਲੋ। ਸੱਚ ਬੋਲਣਾ ਕਹਿਣਾ ਜਿੰਨਾ ਆਸਾਨ ਹੈ ਓਨਾ ਹੀ ਸੱਚ ਬੋਲਣਾ ਮੁਸ਼ਕਲ ਹੈ। ਫਿਰ ਅਸੀਂ ਆਪਣੇ ਆਪ ਨੂੰ ਇਸ ਤਰ੍ਹਾਂ ਸਮਝਾ ਲੈਂਦੇ ਹਾਂ ਕਿ ਯਾਰ ਜਿਹੜਾ ਝੂਠ ਕਿਸੇ ਨੂੰ ਨੁਕਸਾਨ ਨਹੀਂ ਨਾ ਦਿੰਦਾ ਉਹ ਠੀਕ ਆ, ਡਾਇਲਿਊਟ ਕਰ ਲਿਆ ਉਹਨੂੰ ਆਪਾਂ, ਠੀਕ ਹੈ ਵੀ ਝੂਠ ਬੋਲਣ ਤੋਂ ਬਚ ਤਾਂ ਸਕਦੇ ਨਹੀਂ। ਅਸੀਂ ਕਹਿੰਦੇ ਹਾਂ ਯਾਰ ਜਿਹੜਾ ਝੂਠ ਕਿਸੇ ਨੂੰ ਖਰਾਬ ਨਾ ਕਰੇ ਉਹ ਦੈਟਸ ਓਕੇ। ਹੁਣ ਉਹ ਝੂਠ ਕਿਹੜੇ ਜਿਹੜੇ ਖਰਾਬ ਨਾ ਕਰਨ। ਦਫ਼ਤਰੋਂ ਲੇਟ ਹੋ ਗਏ, ਕਹਿ ਦਿੱਤਾ ਜੀ ਸੋਰੀ ਅੱਜ ਮੇਰੀ ਜਿਹੜੀ ਦਾਦੀ ਦੀ ਨਾ ਤਬੀਅਤ ਢਿੱਲੀ ਸੀ, ਮੈਂ ਤਾਂ ਕਰਕੇ ਮੈਂ ਲੇਟ ਹੋ ਗਿਆ। ਜਾਂ ਤੁਹਾਡੇ ਘਰ ਬੱਚਾ ਕੋਈ ਨਹੀਂ ਪਰ ਬੱਚੇ ਦਾ ਬਹਾਨਾ ਲਗਾ ਲਿਆ। ਕਦੇ ਨਾ ਕਦੇ ਫੜੇ ਜਾਂਦੇ ਆ। ਕਹਿੰਦੇ ਆ ਕਿ ਝੂਠ ਦੇ ਪੈਰ ਨਹੀਂ ਹੁੰਦੇ, ਇਹ ਟਿਕਦਾ ਨਹੀਂ, ਇਹ ਬੜੀ ਜਲਦੀ ਫੜਿਆ ਜਾਂਦਾ, ਠੀਕ ਹੈ, ਕਿਉਂਕਿ ਇਹ ਰੰਗ ਇੰਨੇ ਬਦਲਦਾ ਕਿ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਸਮਥਿੰਗ ਇਜ਼ ਰੋਂਗ ਸਮਵੇਅਰ। ਸੋ ਅੱਜ ਦੇ ਵਿਚਾਰ ਦੇ ਵਿੱਚ ਮੈਂ ਤੁਹਾਡੇ ਨਾਲ ਸਿਰਫ ਇੰਨਾ ਹੀ ਕਹਿਣਾ ਚਾਹੂੰਗਾ ਕਿ ਕੋਸ਼ਿਸ਼ ਕਰੋ ਕਿ ਝੂਠ ਨਾ ਬੋਲੋ, ਕਿਉਂਕਿ ਝੂਠ ਬੋਲਣ ਦੇ ਨਾਲ ਤੁਸੀਂ ਦੂਸਰੇ ਨੂੰ ਕਨਵਿੰਸ ਤਾਂ ਜ਼ਰੂਰ ਕਰ ਲਓਗੇ, ਪਰ ਕਿਤੇ ਨਾ ਕਿਤੇ ਤੁਹਾਡੀ ਅੰਤਰਾਤਮਾ ਜਿਹੜੀ ਕੌਨਸ਼ੀਅਸਨੈਸ ਆ ਉਹ ਤੁਹਾਨੂੰ ਚੁੰਡੀਆਂ ਜ਼ਰੂਰ ਮਾਰੇਗੀ। ਯਾਰ ਕਿਉਂ ਕਿਹਾ? ਜਦੋਂ ਤੁਸੀਂ ਅਗਲੇ ਦਿਨ ਸਵੇਰੇ ਸ਼ੀਸ਼ੇ ਦਾ ਵੱਲ ਰੁੱਖ ਕਰਨਾ ਤਾਂ ਸ਼ੀਸ਼ੇ ਨੇ ਕਹਿਣਾ ਤੂੰ ਠੀਕ ਨਹੀਂ ਕੀਤਾ। ਮੈਨੂੰ ਪਤਾ ਹੈ ਸ਼ੀਸ਼ੇ ਦੀ ਜ਼ੁਬਾਨ ਨਹੀਂ ਹੁੰਦੀ, ਪਰ ਇਹ ਗੱਲਾਂ ਜਿਹੜੀਆਂ ਨੇ ਤੁਹਾਨੂੰ ਸੁਣਦੀਆਂ ਜ਼ਰੂਰ ਆ। ਜਿਹੜੀ ਤੁਹਾਡੀ ਅੰਤਰਾਤਮਾ ਨਾ ਜੀ ਉਹ ਆਵਾਜ਼ਾਂ ਮਾਰਦੀ ਆ, ਉਹ ਕਹਿੰਦੀ ਹੈ ਭਾਈ ਨਾ ਕਰ ਊਣ ਤਾਈਆਂ, ਸਿੱਧੇ ਰਸਤੇ ਚੱਲ, ਸੱਚ ਬੋਲ, ਤਾਂ ਕਿ ਤੈਨੂੰ ਕੱਲ੍ਹ ਪਛਤਾਣਾ ਨਾ ਪਵੇ। ਇੱਜ਼ਤ ਕਮਾਉਣੀ ਬਹੁਤ ਹੀ ਮੁਸ਼ਕਿਲ ਹੈ, ਕ੍ਰੈਡੀਬਿਲਿਟੀ ਕ੍ਰੀਏਟ ਕਰਨੀ ਬੜੀ ਮੁਸ਼ਕਿਲ ਹੈ, ਝੱਟ ਰੁੜ ਜਾਂਦੀ। ਐਨੀਵੇਜ਼ ਜੀ, ਉਮੀਦ ਹੈ ਕਿ ਤੁਹਾਨੂੰ ਸਾਡੀ ਅੱਜ ਦੀ ਗੱਲ ਪਸੰਦ ਆਈ ਹੋਏਗੀ। ਸਾਨੂੰ ਤੁਹਾਡਾ ਵਿਚਾਰ ਰਹੇਗਾ ਕਿ ਤੁਸੀਂ ਸਾਡੇ ਬਾਰੇ ਕੀ ਸੋਚਦੇ ਹੋ। ਸਾਡੀ ਜਿਹੜੀ ਇਹ ਤੁਹਾਡੇ ਨਾਲ ਕਹਾਵਤ ਅਸੀਂ ਸ਼ੇਅਰ ਕੀਤੀ ਹੈ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ, ਕਿਰਪਾ ਕਰਕੇ ਜ਼ਰੂਰ ਦੱਸਿਓ। ਅਤੇ ਆਪਾਂ ਗੱਲ ਕੀਤੀ ਸੀਗੀ ਕਿ ਮਕਾਨਾਂ ਦੀ, ਆਪਾਂ ਇਹ ਵੀ ਗੱਲ ਕਰ ਰਹੇ ਸੀ ਇੱਕ ਦੋ ਦਿਨ ਪਹਿਲਾਂ ਕਿ ਜਿਹੜੀ ਅਫੋਰਡੇਬਿਲਿਟੀ ਆ ਉਹ ਬੜੀ ਹਰਟ ਹੋ ਰਹੀ ਹੈ। 80% ਵੇਰੀਏਬਲ ਰੇਟ ਮੌਰਗੇਜ ਵਾਲੇ ਜਿਹੜੇ ਬੰਦੇ ਆ ਅੱਜ ਦੀ ਡੇਟ ਦੇ ਵਿੱਚ ਉਹ ਇਸ ਕਗਾਰ 'ਤੇ ਚਲੇ ਗਏ ਹੈ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ 6 ਮਹੀਨੇ ਬਾਅਦ ਉਹ ਮੌਰਗੇਜ ਪੇਮੈਂਟ ਕਰ ਸਕਣਗੇ ਕਿ ਨਹੀਂ ਕਰ ਸਕਣਗੇ। ਇਫਸੋਸ ਨੇ ਆਈ ਥਿੰਕ CBC ਗਲੋਬਲ ਵਾਸਤੇ ਜਾਂ ਗਲੋਬਲ ਨਿਊਜ਼ ਵਾਸਤੇ ਇੱਕ ਸਰਵੇ ਕੀਤਾ ਸੀ, ਜਿੱਥੇ ਉਹਨਾਂ ਨੂੰ ਪਤਾ ਲੱਗਿਆ ਕਿ ਤਕਰੀਬਨ 25% ਲੋਕਾਂ ਦੇ ਕੋਲ ਪੈਸੇ ਨਹੀਂ ਹਨ।
ਬੈਂਕ ਅਕਾਊਂਟ ਖਾਲੀ ਹੋਏ ਪਏ। ਅਸੀਂ ਗੱਲਾਂ ਕਰਦੇ ਹਾਂ ਇੰਸ਼ੋਰੈਂਸ ਪਾਲਿਸੀ ਲੈਣ ਦੀਆਂ। ਤੁਸੀਂ ਸੋਚੋਗੇ ਯਾਰ ਜੇ ਪੈਸੇ ਹੀ ਨਹੀਂ ਗਏ ਤਾਂ ਇੰਸ਼ੋਰੈਂਸ ਪਾਲਿਸੀ ਕਿੱਥੋਂ ਲੈਣੀ ਹੈ। ਮੈਨੂੰ ਤੁਸੀਂ ਇਹ ਦੱਸੋ ਕਿ ਜੇ ਤੁਹਾਡੇ ਕੋਲ ਪੈਸੇ ਨਹੀਂ ਗਏ ਤਾਂ ਤੁਸੀਂ ਕੀ ਬਾਹਰੋਂ ਰੋਟੀ ਖਾਣੀ ਛੱਡ ਦਿੱਤੀ, ਬਾਹਰੋਂ ਟਿਮ ਹਾਰਟਨ ਕੌਫੀਆਂ ਪੀਣੇ ਛੱਡ ਦਿੱਤੀਆਂ, ਸ਼ਾਪਿੰਗ ਕਰਦੇ ਹੋਏ ਫੋਰ ਸੇਲ ਜਿਹੜੀਆਂ ਸੇਲ 'ਤੇ ਚੀਜ਼ਾਂ ਲੱਗੀਆਂ ਜਿਹੜੀਆਂ ਤੁਹਾਨੂੰ ਚਾਹੀਦੀਆਂ ਵੀ ਨਹੀਂ ਗਈਆਂ ਉਹ ਖਰੀਦਣੀਆਂ ਛੱਡ ਦਿੱਤੀਆਂ? ਜੇ ਛੱਡੀਆਂ ਨੇ ਤਾਂ ਮੈਂ ਕਹੂੰਗਾ ਤੁਸੀਂ ਸੋਚ ਸਕਦੇ ਹੋ। ਪਰ ਜੇ ਉੱਧਰ ਖਰਚਾ ਹੋ ਰਿਹਾ ਤਾਂ ਇੱਕ ਇੰਸ਼ੋਰੈਂਸ ਇੱਕ ਬੜੀ ਢੁਕਵੀਂ ਪ੍ਰੋਡਕਟ ਹੈ, ਜ਼ਰੂਰ ਲੈਣੀ ਚਾਹੀਦੀ ਹੈ। ਸਾਨੂੰ ਫਖਰ ਹੈ ਕਿ ਸਾਡੇ ਨਾਲ 2 ਇੰਸ਼ੋਰੈਂਸ ਐਡਵਾਈਜ਼ਰ ਜੁੜਦੇ ਨੇ, ਕਮਲਜੀਤ ਬੋਲਾ ਅਤੇ ਦੂਸਰੇ ਹੈਗੇ ਜੀ ਸਰਬਜੀਤ ਲੁੱਦੜ। ਇਹ ਦੋਨੇ ਇੱਕੋ ਕੰਪਨੀ 'ਚ ਕੰਮ ਕਰਦੇ ਆ। ਤੁਸੀਂ ਇਹਨਾਂ 'ਚੋਂ ਕਿਸੇ ਨੂੰ ਵੀ ਕੰਟੈਕਟ ਕਰ ਸਕਦੇ ਹੋ ਤਾਂ ਕਿ ਤੁਹਾਨੂੰ ਸਹੀ ਜਾਣਕਾਰੀ ਮਿਲ ਸਕੇ। 80% ਜਿਹੜੀਆਂ ਮੌਰਗੇਜਿਸ ਨੇ ਉਹ ਜਿਹੜੀਆਂ ਵੇਰੀਏਬਲ ਰੇਟ ਮੌਰਗੇਜ ਨੇ ਉਹ ਇਹੋ ਜਿਹੇ ਪੁਆਇੰਟ 'ਤੇ ਪਹੁੰਚ ਗਈਆਂ ਕਿ ਕਿਸੇ ਵੇਲੇ ਵੀ ਲੁੜਕ ਸਕਦੀਆਂ। 80% ਜਿਹੜਾ ਨੰਬਰ ਆ ਕੋਈ ਥੋੜ੍ਹਾ ਬਹੁਤਾ ਵੀ ਨਹੀਂ ਗਾ। ਪਿਛਲੇ ਕੁਝ ਕੁ ਮਹੀਨੇ ਪਹਿਲਾਂ ਇਹ ਨੰਬਰ ਬਹੁਤ ਘੱਟ ਸੀਗਾ, ਪਰ ਹੁਣ ਇਹ ਨੰਬਰ ਜਿਹੜਾ ਇਸ ਵਕਤ ਇੰਨੀ ਉੱਚੀ ਚਲਾ ਗਿਆ ਕਿ ਤੁਹਾਨੂੰ ਕੀ ਦੱਸਿਆ ਜਾਏ। ਵੇਰੀਏਬਲ ਰੇਟ ਮੌਰਗੇਜ ਜਿਹੜੀਆਂ 2020 ਤੋਂ ਪਹਿਲਾਂ ਲਿੱਤੀਆਂ ਗਈਆਂ ਸੀਗੀਆਂ, ਉਹਨਾਂ ਜਿਹੜੇ ਟ੍ਰਿਗਰ ਹਿੱਟ ਕੀਤੇ ਆ ਉਹਨਾਂ ਵੇਰੀਏਬਲ ਮੌਰਗੇਜ ਦੇ ਉਹ 63% ਹੋਣਗੀਆਂ। 25% ਸੀਗੀਆਂ ਕੁਝ ਮਹੀਨੇ ਪਹਿਲਾਂ, 2-3 ਮਹੀਨੇ ਪਹਿਲਾਂ ਦੀ ਗੱਲ ਕਰਦੇ ਹਾਂ। 3 ਮਹੀਨੇ ਪਹਿਲਾਂ ਜਿਹੜੇ ਆ 25% ਟ੍ਰਿਗਰ ਰੇਟ 'ਤੇ ਪਹੁੰਚੀਆਂ ਸੀਗੀਆਂ। ਸਾਰੇ CEOs ਇਹ ਕਹਿ ਰਹੇ ਸੀ ਜੀ ਸਭ ਠੀਕ ਹੈ, ਹਾਲ ਠੀਕ ਹੈ, ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ, ਐਵਰੀਥਿੰਗ ਇਜ਼ ਡੂਇੰਗ ਵੈਰੀ ਵੈਲ, ਵੀ ਆਰ ਫਾਈਨ ਵਿਦ ਇਟ। ਪਰ ਅੱਜ ਦੀ ਡੇਟ ਦੇ ਵਿੱਚ ਉਹ ਥੋੜ੍ਹੇ ਜਿਹੀਆਂ ਮੁਸ਼ਕਿਲ ਹੁੰਦੀਆਂ ਜਾ ਰਹੀਆਂ। ਕੱਲ੍ਹ ਵੀ ਇੱਕ ਲਾਈਵ ਬ੍ਰੌਡਕਾਸਟ ਦੇ ਵਿੱਚ ਇਹੀ ਮੇਰੇ ਨਾਲ ਕਿਸੇ ਸੱਜਣ ਨੇ ਗੱਲ ਸ਼ੇਅਰ ਕੀਤੀ ਕਿ ਚੀਮਾ ਸਾਹਿਬ ਵੀ ਅਸੀਂ ਵੇਰੀਏਬਲ ਤੋਂ ਬੜੇ ਪਰੇਸ਼ਾਨ ਹਾਂ ਕਿ ਮੌਰਗੇਜ ਇੰਨੀ ਵੱਧ ਗਈ ਹੈ ਕਿ ਸਮਝ ਨਹੀਂ ਆਉਂਦਾ ਕਿੱਧਰੋਂ ਪੇ ਕਰੀਏ। ਇਹਦਾ ਜਵਾਬ ਇੰਨਾ ਸੌਖਾ ਨਹੀਂ ਦੇਣਾ। ਜੇ ਤੁਸੀਂ ਮੈਨੂੰ ਇਹ ਪੁੱਛੋ ਕਿ ਕੀ ਅਸੀਂ ਇਹਨੂੰ ਫਿਕਸਡ ਕਰ ਲਈਏ, ਆਈ ਡੋਂਟ ਨੋ। ਤੁਹਾਡੇ ਇਸ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਆਈ ਵਿਲ ਹੈਵ ਟੂ ਲੁੱਕ ਇਨਟੂ your penalties, your length for which you currently have the mortgage, and then make an appropriate suggestion ਕਿ ਭਾਈ ਤੁਸੀਂ ਇੱਦਾਂ ਕਰੋ ਜਾਂ ਇੱਦਾਂ ਨਾ ਕਰੋ। ਸਿੱਧਾ ਪੁੱਛ ਲੈਣਾ ਕਿ ਮੈਂ ਤੁਹਾਨੂੰ ਸਿੱਧਾ ਕਹਿ ਦਵਾਂ ਹਾਂਜੀ ਭਾਜੀ ਫਿਕਸ ਕਰਵਾ ਲਓ, ਇਸ ਕਰਕੇ ਨਹੀਂ ਕਿ ਮੈਂ ਤੁਹਾਡਾ ਬਿਜ਼ਨਸ ਸੋਲੀਸਿਟ ਕਰਦਾ, ਇਸ ਕਰਕੇ ਕਿ ਮੇਰੀ ਇਹ ਕੋਸ਼ਿਸ਼ ਹੈ ਕਿ ਤੁਸੀਂ ਜਿਹਦੇ ਨਾਲ ਵੀ ਕੰਮ ਕਰੋ ਸਹੀ ਕੰਮ ਕਰੋ, ਕੋਈ ਇਹੋ ਜਿਹਾ ਕੰਮ ਨਾ ਕਰਦੇ ਹੋ ਕਿ ਜਿਹਦੇ ਨਾਲ ਤੁਹਾਨੂੰ ਫਾਇਦਾ ਘੱਟ ਹੋਏ ਨੁਕਸਾਨ ਜ਼ਿਆਦਾ ਹੋਏ। ਹੋ ਸਕਦਾ ਅੱਜ ਦੀ ਡੇਟ ਦੇ ਵਿੱਚ ਵੇਰੀਏਬਲ ਰੇਟ ਰੱਖਣਾ ਤੁਹਾਡੇ ਲਈ ਲਾਭਵੰਦ ਹੋਏ। ਕੋਈ ਸਮਾਂ ਸੀ ਜਦੋਂ ਵੇਰੀਏਬਲ ਰੇਟ ਤੇ ਫਿਕਸ ਰੇਟ ਦੇ ਵਿੱਚ 2-3% ਦਾ ਗੈਪ ਚੱਲਦਾ ਰਿਹਾ। ਹੁਣ ਸਿਚੁਏਸ਼ਨ ਉਲਟ ਹੋ ਗਈ ਤੇ 2 ਸਾਲਾਂ ਨੂੰ ਇਹ ਵਾਪਸ ਰਿਵਰਸ ਵੀ ਹੋ ਸਕਦੀ। ਮੇਰੇ ਐਜੂਕੇਟਿਡ ਗੈਸ ਦੇ ਹਿਸਾਬ ਨਾਲ 2026 ਦੇ ਵਿੱਚ ਅਸੀਂ ਇਹ ਦੇਖਾਂਗੇ ਕਿ ਮਾਰਕੀਟ ਉੱਪਰ ਨੂੰ ਜਾਣੀ ਸ਼ੁਰੂ ਹੋ ਗਈ ਤੇ ਬੈਂਕਾਂ ਨੇ ਰੇਟ ਕੱਟ ਕਰਨੇ ਸ਼ੁਰੂ ਕਰ ਦਿੱਤੇ। ਹੋ ਸਕਦਾ 2025 ਦੇ ਮੱਧ ਦੇ ਵਿੱਚ ਉਦੋਂ ਰੇਟ ਤੁਹਾਡੇ ਵੇਰੀ ਕਰਨੇ ਸ਼ੁਰੂ ਕਰ ਦੇਣ, ਘੱਟ ਕਰਨੇ ਸ਼ੁਰੂ ਕਰ ਦੇਣ, ਕਿਉਂਕਿ ਬੈਂਕ ਦਾ ਦਾਅਵਾ ਹੈ ਕਿ ਅਸੀਂ 2024 ਤੱਕ ਇਨਫਲੇਸ਼ਨ ਨੂੰ ਤਕਰੀਬਨ ਕੋਈ 3.5% ਤੇ ਖਿੱਚ ਲਿਆਉਣਾ। 2025 ਇਹਦਾ ਮਤਲਬ ਹੈ ਕਿ ਜਲਦੀ ਖਿੱਚੀ ਜਾਊਗੀ। ਇੱਕ ਵਾਰੀ ਇਨਫਲੇਸ਼ਨ ਕੰਟਰੋਲ 'ਚ ਆ ਗਈ ਤੇ ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਜਿਹੜੀਆਂ ਆਪੋ ਆਪ ਠੀਕ ਹੋ ਜਾਣੀਆਂ, ਤੁਹਾਡੀਆਂ ਪਰੇਸ਼ਾਨੀਆਂ ਇੱਦਾਂ ਗਾਇਬ ਹੋ ਜਾਣੀਆਂ ਜਿੱਦਾਂ ਕਦੇ ਹੈ ਹੀ ਨਹੀਂ ਸੀ। ਸੋ ਇਹ ਜਿਹੜਾ ਸਮਾਂ ਹੈ ਸਬਰ ਦਾ ਸਮਾਂ, ਆਪਣੇ ਆਪ ਨੂੰ ਸਾਂਭ ਕੇ ਰੱਖਣ ਦਾ ਸਮਾਂ, ਦਿਮਾਗ ਨੂੰ ਕੰਟਰੋਲ ਕਰਨ ਦਾ ਸਮਾਂ। ਤੁਸੀਂ ਪ੍ਰਾਈਵੇਟ ਮੌਰਗੇਜ ਚੱਕੋਗੇ ਤੇ ਚੱਕਰ 'ਚ ਪੈ ਜਾਓ, ਕਿਉਂਕਿ ਪ੍ਰਾਈਵੇਟ ਮੌਰਗੇਜਿਸ ਵੱਲ ਰੁਝਾਨ ਆ, ਸੌਖੀ ਮਿਲ ਜਾਂਦੀ ਹੈ, ਪਰ ਇਹਦੇ ਨਾਲ ਹੀ ਇਹਨੂੰ ਪੇ ਕਰਨਾ ਵਾਪਸ ਓਨਾ ਹੀ ਔਖਾ ਹੋ ਜਾਂਦਾ। ਜ਼ਿਆਦਾਤਰ ਪ੍ਰਾਈਵੇਟ ਮੌਰਗੇਜਿਸ ਸਿਰਫ ਵਿਆਜ ਲੈਂਦੀਆਂ ਨੇ ਮਹੀਨੇ ਦੇ ਮਹੀਨੇ। ਵਿਆਜ ਦਾ ਰੇਟ ਜਿਹੜਾ ਉਹ 16% ਤੋਂ ਲੈ ਕੇ 20-22-25% ਤੱਕ ਵੀ ਹੋ ਸਕਦਾ। ਫਿਰ ਉਸ ਤੋਂ ਉੱਪਰ ਲੈਂਡਿੰਗ ਫੀ, ਬ੍ਰੋਕਰੇਜ ਫੀ ਪਵਾ ਕੇ ਤੁਹਾਨੂੰ ਜੇ 30-32% ਕਾਸਟ ਪੈਂਦੀ ਹੈ ਲੋਨ ਦੇ ਉੱਤੇ, ਤੇ ਭਾਈ ਇਹਦੇ ਨਾਲੋਂ ਚੰਗਾ
कि मकान वेच के तुसी किराए ते चले जाओ, क्योंकि जिन्ना इस प्राइवेट मॉर्गेज दे विच फसोगे उन्ना ही डूंगे ਇਹਦੇ ਵਿੱਚ ਡਿੱਗੀ ਜਾਓਗੇ। ਬਾਕੀ ਫੈਸਲਾ ਮੈਂ ਨਹੀਂ ਕਰਨਾ, ਤੁਸੀਂ ਕਰਨਾ। ਪ੍ਰਾਈਵੇਟ ਮੌਰਗੇਜ ਐਕਸਪੈਂਸਿਵ ਹੈ, ਈਜ਼ੀਲੀ ਅਵੇਲੇਬਲ ਹੈ, ਬਟ ਐਟ ਦਾ ਤੁਹਾਡੀ ਕੋਈ ਇਨਕਮ ਨਹੀਂ ਦੇਖਦੇ। ਉਹ ਕਹਿੰਦੇ ਚੱਕੋ ਪੈਸਾ, ਐਕੁਇਟੀ ਹੋਣੀ ਚਾਹੀਦੀ ਮਕਾਨ ਦੇ ਵਿੱਚ। ਠੀਕ ਹੈ, ਮਕਾਨ ਤੇ ਹੈਗਾ ਹੀ। ਇਸ ਕਰਕੇ ਇਹੋ ਜਿਹਾ ਕੰਮ ਨਾ ਹੋਏ, ਤੁਸੀਂ ਇਹੋ ਜਿਹੀ ਸਿਚੁਏਸ਼ਨ 'ਚ ਆ ਜਾਓ ਕਿ ਮੁੜ ਕੇ ਦੁਖੀ ਹੋਵੋ। ਘਰ ਗਵਾਉਣ ਦਾ ਬਣਾਉਣਾ ਬੜਾ ਮੁਸ਼ਕਿਲ ਹੈ, ਗਵਾਉਣਾ ਬੜਾ ਆਸਾਨ ਹੈ। ਜੇ ਤੁਸੀਂ ਹੋਲਡ ਕਰ ਲਵੋ ਤਾਂ ਮੈਂ ਯਕੀਨ ਦਵਾਨਾ ਕਿ ਮਾਰਕੀਟ ਫਿਰ ਵਾਪਸ ਤੁਹਾਡੇ ਫੇਵਰ 'ਚ ਹੋ ਜਾਣੀ ਹੈ। ਅਤੇ ਮੈਂ ਕਹਿੰਦਾ ਦੋਨਾਂ ਦੇ ਫੇਵਰ 'ਚ ਹੋਏ, ਬਾਇਰ ਦੇ ਫੇਵਰ 'ਚ ਵੀ ਹੋਏ, ਸੈਲਰ ਦੇ ਫੇਵਰ 'ਚ ਹੋਏ, ਇੱਕ ਬੈਲੈਂਸਡ ਮਾਰਕੀਟ ਚੱਲੇ ਜਿਹਦੇ 'ਚ ਕਿ ਹਰ ਇੱਕ ਬੰਦਾ ਖੁਸ਼ ਹੋਏ, ਲੈਣ ਵਾਲਾ ਵੀ ਅਤੇ ਵੇਚਣ ਵਾਲਾ ਵੀ। ਜਿਹੜੇ ਬੰਦੇ ਤੁਹਾਨੂੰ ਕਹਿੰਦੇ ਆ ਕਿ ਜੀ 50,000 ਉੱਪਰ ਦੇ ਦਿਓ ਆਫਰ, 70,000 ਦੇ ਦਿਓ, ਤੁਸੀਂ ਉਹਨਾਂ ਨੂੰ ਸਵਾਲ ਕਰੋ ਭਈ ਜੇ ਤੂੰ ਬਾਇਰ ਹੋਵੇਂ ਵਿਲ ਯੂ ਪੇ ਦੈਟ ਕਾਈਂਡ ਆਫ ਅਮਾਊਂਟ। ਕਹਿਣਾ ਦੂਜੇ ਨੂੰ ਬੜਾ ਸੌਖਾ ਹੈ, ਸਲਾਹ ਦੇਣੀ ਬੜੀ ਸੌਖੀ ਆ, ਪਰ ਉਸ ਸਲਾਹ 'ਤੇ ਅਮਲ ਕਰਨਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਆ। ਇਸ ਕਰਕੇ ਮੇਰੀ ਤੁਹਾਨੂੰ ਸਲਾਹ ਹੈ, ਹੋਲਡ ਕਰਕੇ ਰੱਖਿਓ। ਜੇ ਨਹੀਂ ਕਰ ਸਕਦੇ ਫਿਰ ਇਹ ਅਖੀਰਲਾ ਕਦਮ ਚੱਕਿਓ, ਨਹੀਂ ਤਾਂ ਰਹਿਣ ਦਿਓ। ਹੋਮ ਦੀਆਂ ਜਿਹੜੀਆਂ ਸੇਲਾਂ ਨੇ ਉਹ ਘਟੀਆਂ, ਉਹ ਘਟ ਕੇ ਜਿਹੜੀਆਂ ਨੇ ਕੋਈ 45% ਵੈਂਕੂਵਰ ਦੇ ਵਿੱਚ ਜਿਹੜੀ ਹੈ ਉਹ 55% ਦੇ ਨੇੜੇ ਘਟ ਗਈ ਹੈ। ਐਡਾ ਜ਼ਿਆਦਾ ਜਿਹੜਾ ਗਿਰਾਵਟ ਆਈ ਹੈ ਉਹ ਥੋੜ੍ਹੀ ਮੋਟੀ ਗਿਰਾਵਟ ਨਹੀਂ ਗਈ, ਪਿਛਲੇ ਸਾਲ ਦੇ ਨਾਲੋਂ ਇੰਨੀਆਂ ਘਟੀਆਂ। ਪਰ ਨਵੀਆਂ ਜਿਹੜੀਆਂ ਨਵੀਆਂ ਲਿਸਟਿੰਗਾਂ ਆਈਆਂ, ਨਵੀਆਂ ਲਿਸਟਿੰਗਾਂ ਜਿਹੜੀਆਂ ਮਾਰਕੀਟ ਦੇ ਵਿੱਚ ਆਈਆਂ ਉਹ ਪਿਛਲੇ ਸਾਲ ਦੇ ਨੇੜੇ ਤੇੜੇ। ਸਿਰਫ ਇਹ ਹੈ ਕਿ ਜਿਹੜੀਆਂ ਐਕਟਿਵ ਲਿਸਟਿੰਗ ਨੇ ਉਹ ਬਹੁਤ ਜ਼ਿਆਦਾ ਵਧੀਆਂ ਹੋਈਆਂ, 123 ਕਿ 124% ਵਧੀਆਂ ਹੋਈਆਂ। ਇਸ ਵਕਤ ਕਿ ਤਕਰੀਬਨ ਗ੍ਰੇਟਰ ਟੋਰਾਂਟੋ ਏਰੀਆ ਦੇ ਵਿਚਕਾਰ ਕੋਈ 9300 ਮਕਾਨ ਅਵੇਲੇਬਲ ਆ, ਜਿਹੜੇ ਤੁਹਾਨੂੰ ਆਵਾਜ਼ਾਂ ਮਾਰ ਮਾਰ ਕੇ ਕਹਿ ਰਹੇ ਆ ਕਿ ਭਾਈ ਸਾਨੂੰ ਅਪਣਾ ਲਓ, ਹਮੇ ਅਪਣਾ ਲਓ, ਹਮ ਆਪਕੇ ਹੈ ਕੌਣ। ਠੀਕ ਹੈ, ਆਟੋਆ ਦੇ ਵਿੱਚ ਜਿਹੜੀਆਂ ਨਵੀਆਂ ਲਿਸਟਿੰਗਾਂ ਨੇ ਪਿਛਲੇ ਸਾਲ ਦੇ ਨਾਲੋਂ 16% ਵਧੀਆਂ ਨੇ, ਅਤੇ ਪਿਛਲੇ ਮਹੀਨੇ ਨਾਲੋਂ 89% ਇਨਕਰੀਜ਼ ਹੋਏ। 89% ਇਟਸ ਏ ਬਿਗ ਨੰਬਰ। ਠੀਕ ਹੈ, ਇਹਦਾ ਮਤਲਬ ਹੈ ਕਿ ਮਕਾਨ ਖੜੇ ਹੈ, ਪਏ ਹੈ, ਲੋਕੀ ਡਰੇ ਹੋਏ ਹੈ। ਮਕਾਨ ਖਰੀਦਣਾ ਸਾਰੇ ਬੰਦੇ ਚਾਹੁੰਦੇ ਆ, ਪਰ ਮਜਬੂਰੀ ਇਹ ਹੈ ਕਿ ਭਾਈ ਉਹ ਕਹਿੰਦੇ ਨਾ ਮਰੀ ਤਾਂ ਜੇ ਸਾਹ ਨਾ ਆਇਆ। ਸਾਹ ਆਉਣ ਦੀ ਦਿੱਕਤ ਅੱਜ ਕੱਲ੍ਹ ਹੋਈ ਹੈ, ਅਤੇ ਜਦੋਂ ਸਾਹ ਲੋਕਾਂ ਨੂੰ ਆਉਣ ਲੱਗ ਗਏ ਫਿਰ ਦੇਖਿਓ ਇਹ ਇੱਦਾਂ ਉੱਠ ਜਾਣੀ ਹੈ ਜਿਵੇਂ ਕਿ ਮਤਲਬ ਕੋਈ ਤੁਹਾਡਾ ਬੋਇੰਗ ਉੱਡਦਾ ਹੈ, ਜੋ ਜਹਾਜ਼ ਉੱਡਦਾ ਇਹ ਆਪਣਾ ਏਅਰਪੋਰਟ ਤੋਂ, ਅਤੇ ਕਿੱਦਾਂ ਸ਼ੂਟ ਵੜਦਾ ਜਾਂਦਾ ਉੱਪਰ ਨੂੰ, ਉੱਦਾਂ ਹੀ ਇਹ ਤੁਹਾਡੇ ਨਾਲ ਇੱਦਾਂ ਤੁਹਾਨੂੰ ਐਕਸਪੀਰੀਅੰਸ ਹੋਣਾ ਕਿ ਭਾਈ ਸਮਾਂ ਆ ਰਿਹਾ। ਸਭ ਤੋਂ ਵੱਡੀ ਰੁਕਾਵਟ ਅੱਜ ਦੀ ਤਰੀਕ ਦੇ ਵਿੱਚ ਮੌਰਗੇਜ ਲੈਣ ਵਾਸਤੇ ਇੱਕੋ ਹੀ ਹੈ, ਮੌਰਗੇਜ ਰੇਟ। ਮੌਰਗੇਜ ਰੇਟ ਨੇ ਲੋਕਾਂ ਨੂੰ ਪਾਏ ਲਾਇਆ, ਖਾਸ ਕਰਕੇ ਸਟ੍ਰੈਸ ਟੈਸਟ। ਜਿਹੜਾ ਸਟ੍ਰੈਸ ਟੈਸਟ ਆ ਇਹ 5.25% ਲੱਗੂਗਾ, ਜਾਂ ਜਿਹੜਾ ਤੁਹਾਨੂੰ ਰੇਟ ਦਿੱਤਾ ਜਾ ਰਿਹਾ ਉਹਦੇ ਉੱਤੇ 200 ਬੇਸਿਸ ਪੁਆਇੰਟ ਮਤਲਬ ਕਿ 2% ਵੱਧ ਲੱਗੂਗਾ। ਫਿਕਸਡ ਰੇਟ ਜਿਹੜੇ ਹੈ ਉਹ ਘਟੇ ਹੈ, ਜਿਹੜੇ ਫਿਕਸਡ ਰੇਟ ਹੈਗੇ ਆ ਉਹ ਘਟੇ ਆ। ਉਹਨਾਂ ਦੇ ਘਟਣ ਦੀ ਵਜ੍ਹਾ ਕੀ ਹੈਗੀ ਹੈ ਕਿ ਜਿਹੜੇ ਗਵਰਨਮੈਂਟ ਦੇ 5 ਸਾਲ ਦੇ ਬੌਂਡਸ ਹੈਗੇ ਆ ਉਹਨਾਂ ਦੇ ਵਿੱਚ ਗਿਰਾਵਟ ਆਈ ਹੈ, ਉਹਨਾਂ ਦੇ ਨਾਲ ਇਹਨਾਂ ਦੇ ਰੇਟ ਵੀ ਜਿਹੜੇ ਹੈ ਉਹ ਡਰੋਪ ਹੋਏ ਆ। ਇਸ ਵਕਤ ਸਾਡੇ ਕੋਲ ਜਿਹੜੇ ਅਸੀਂ ਦੇਖ ਰਹੇ ਹਾਂ ਕਿ 489 479 ਤੱਕ ਰੇਟ ਅਵੇਲੇਬਲ ਆ। ਜੇ ਤੁਹਾਡੀ ਹਾਈ ਰੇਸ਼ੋ ਮੌਰਗੇਜ ਆ ਤਾਂ ਤੁਹਾਨੂੰ 4.59% ਤੱਕ ਰੇਟ ਮਿਲ ਸਕਦਾ, ਜਦ ਕਿ ਵੇਰੀਏਬਲ ਦਾ ਰੇਟ ਇਸ ਵਕਤ ਪ੍ਰਾਈਮ ਮਾਈਨਸ 90 ਬੇਸਿਸ ਪੁਆਇੰਟ ਆ। ਪ੍ਰਾਈਮ ਇਸ ਵਕਤ ਹੈਗਾ ਜੀ 670, ਸੋ 6.70 ਚੋਂ ਅਸੀਂ ਕੱਢੀਏ 0.9, ਪ੍ਰਾਈਮ 580 ਹੈ,
ਤੇ ਵੇਰੀਏਬਲ ਤੁਹਾਡਾ ਹੈਗਾ 4.59। ਸੋ ਤੁਸੀਂ ਦੇਖਣਾ ਹੈ ਕਿ ਹੁਣ ਕਿਹੜੇ ਪਾਸੇ ਤੁਸੀਂ ਛਾਲ ਮਾਰਨੀ ਹੈ। ਅੱਜ ਦੀ ਡੇਟ ਦੇ ਵਿੱਚ ਸ਼ਾਇਦ ਤੁਹਾਡੇ ਵਾਸਤੇ ਜਿਹੜਾ ਵੇਰੀਏਬਲ ਰੇਟ ਆ ਉਹ ਜ਼ਿਆਦਾ ਲਾਭਵੰਦ ਹੋਏਗਾ ਫਿਕਸ ਦੇ ਨਾਲੋਂ। ਸੌਰੀ ਫਿਕਸ ਰੇਟ ਜਿਹੜਾ ਵੇਰੀਏਬਲ ਦੇ ਨਾਲੋਂ ਜ਼ਿਆਦਾ ਲਾਭਵੰਦ ਹੋਏਗਾ ਤੁਹਾਡੇ ਵਾਸਤੇ, ਪਰ ਲੌਂਗ ਟਰਮ ਲਈ ਸ਼ਾਇਦ ਨਾ ਹੋਵੇ। ਸੋ ਜੇ ਤੁਸੀਂ ਮੌਰਗੇਜ ਲੈ ਰਹੇ ਹੋ ਤਾਂ ਮੇਰੇ ਹਿਸਾਬ ਨਾਲ ਫਿਰ ਵੀ ਇਹਨੂੰ ਚੰਗੀ ਤਰ੍ਹਾਂ ਕੈਲਕੂਲੇਸ਼ਨ ਕਰ ਲਿਓ ਬੈਠ ਕੇ, ਹਿਸਾਬ ਕਿਤਾਬ, ਇਕੋਨਮੀ, ਆਊਟਲੁੱਕਸ ਕੀ ਹੈਗੀਆਂ ਉਹਨਾਂ 'ਤੇ ਨਜ਼ਰ ਜ਼ਰੂਰ ਮਾਰ ਲਿਓ। ਮੈਂ ਇੱਕ ਆਪਣਾ ਵਿਊ ਪੁਆਇੰਟ ਦੇ ਰਿਹਾ, ਇਹ ਜ਼ਰੂਰੀ ਨਹੀਂ ਕਿ ਹਰ ਇੱਕ ਸਿਚੁਏਸ਼ਨ 'ਤੇ ਇਹ ਵਿਊ ਪੁਆਇੰਟ ਜਿਹੜਾ ਲਾਗੂ ਹੋਵੇ। ਸੋ ਜੇ ਤੁਸੀਂ ਫਿਕਸ ਲੈ ਰਹੇ ਹੋ ਜਾਂ ਨਵੀਂ ਮੌਰਗੇਜ ਲੈ ਰਹੇ ਹੋ, ਕੋਸ਼ਿਸ਼ ਕਰੋ ਕਿ 2 ਜਾਂ 3 ਸਾਲ ਦੀ ਟਰਮ ਖਿੱਚ ਧਰੂ ਕੇ ਲੈ ਲਵੋ, ਕਿਉਂਕਿ ਜੇ 2 ਸਾਲ ਬਾਅਦ ਰੇਟ 2.5% 'ਤੇ ਆ ਗਿਆ ਅਤੇ ਤੁਸੀਂ 4.5 'ਤੇ ਲੌਕ ਹੋਏ ਹੋ, ਤਕਲੀਫ ਬੜੀ ਹੋਣੀ ਹੈ। ਸੋ ਇਸ ਲਈ ਫਿਊਚਰ ਨੂੰ ਮੱਦੇ-ਨਜ਼ਰ ਰੱਖ ਕੇ ਅੱਜ ਤੁਸੀਂ ਧਿਆਨ ਰੱਖੋ। ਮਕਾਨ ਦੀ ਖਰੀਦੋ ਫਰੋਖਤ ਜਿਹੜੀ ਹੈ ਉਹ ਤੁਹਾਡੀ ਲੋੜ ਅਨੁਸਾਰ ਹੋਣੀ ਚਾਹੀਦੀ ਹੈ, ਨਾ ਕਿ ਤੁਸੀਂ ਕਮਿਊਨਿਟੀ 'ਚ ਕਿਹੜਾ ਰੁਤਬਾ ਦਿਖਾਉਣਾ ਚਾਹੁੰਦੇ ਹੋ ਉਹਦੇ ਹਿਸਾਬ ਨਾਲ ਹੋਣੀ ਚਾਹੀਦੀ। ਜੇ ਤੁਹਾਡਾ ਪਰਿਵਾਰ 2000 ਸਕੁਅਰ ਫੁੱਟ 'ਚ ਖੁਸ਼ ਰਹਿ ਸਕਦਾ ਤੇ 3000 ਸਕੁਅਰ ਫੁੱਟ ਦੇ ਮਕਾਨ ਛਾਲ ਲਾਣੀ ਕੋਈ ਅਕਲਮੰਦੀ ਵਾਲਾ ਕੰਮ। ਖਰਚਾ ਵਧੂਗਾ, ਕੀਮਤਾਂ ਵਧਣਗੀਆਂ ਮੌਰਗੇਜ ਦੀਆਂ। ਜਦੋਂ ਕਦੇ ਵੀ ਇਹੋ ਜਿਹੇ ਹਾਲਾਤ ਹੁੰਦੇ ਹੈ ਤੇ ਤੁਹਾਡੀ ਇਨਕਮ ਕਿਸੇ ਟਾਈਮ ਦੇ ਤਾਂ 3000 ਸਕੁਅਰ ਫੁੱਟ ਨੂੰ ਸੰਭਾਲ ਸਕਦੀ ਸੀ, ਪਰ ਜਦੋਂ ਹਾਲਾਤ ਉਲਟੇ ਹੋਏ ਜਿਵੇਂ ਅੱਜ ਕੱਲ੍ਹ ਚੱਲ ਰਹੇ ਆ, ਫਿਰ ਤੁਹਾਨੂੰ ਉਹਨੂੰ ਸਾਂਭਣਾ ਬਹੁਤ ਹੀ ਮੁਸ਼ਕਿਲ ਹੋ ਜਾਣਾ। ਸੋ ਪਾਵਰ ਆਫ ਸੇਲਾਂ ਵੱਧ ਰਹੀਆਂ, ਉਹ ਜਿਉਂ-ਜਿਉਂ ਆਉਣੀਆਂ ਤਾਂ ਸਾਨੂੰ ਪਤਾ ਲੱਗਣਾ ਕਿ ਭਾਈ ਲੋਕਾਂ ਨੂੰ ਸੂਈ ਜਿਹੜੀ ਹੈ ਚੁੱਭਣੀ ਸ਼ੁਰੂ ਹੋ ਗਈ ਹੈ। ਸਾਡਾ ਇੱਕ ਵੈਬਸਾਈਟ ਹੈ ਜੀ GTA for sale homes.com। ਇਹਦੇ ਉੱਤੇ ਤੁਸੀਂ ਕਦੇ ਵੀ ਜਾ ਸਕਦੇ ਹੋ। ਇਹਦੇ ਉੱਤੇ ਅਸੀਂ ਤੁਹਾਡੇ ਵਾਸਤੇ ਇੱਕ ਲਿੰਕ ਰੱਖਿਆ, ਉਹ ਲਿੰਕ ਜਿਹੜਾ ਮੈਂ ਤੁਹਾਡੇ ਨਾਲ ਹੁਣੇ ਸ਼ੇਅਰ ਕਰੂੰਗਾ ਜੀ। ਤੁਸੀਂ ਉਹਦੇ 'ਤੇ ਥੋੜ੍ਹੀ ਜਿਹੀ ਤਵੱਜੋ ਜ਼ਰੂਰ ਦਿਓ, ਕਿਉਂਕਿ ਉਹ ਲਿੰਕ ਦੇ ਹਵਾਲੇ ਨਾਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਉੱਥੇ ਪਾਵਰ ਆਫ ਸੇਲ ਦੀਆਂ ਲਿਸਟਿੰਗਾਂ ਅਸੀਂ ਕੱਢ ਕੇ ਰੱਖੀਆਂ। ਆਹ ਵਾਲਾ ਲਿੰਕ ਇੱਥੇ ਲਿਖਿਆ ਪਾਵਰ ਆਫ ਸੇਲ ਹੋਮਸ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ ਤੇ ਤੁਸੀਂ ਇਹ ਲਿਸਟ ਨੂੰ ਦੇਖ ਸਕਦੇ ਹੋ। ਆਹ ਮਕਾਨ ਜਿਹੜੇ ਹੈ ਇਸ ਵਕਤ ਇੱਥੇ ਪਾਵਰ ਆਫ ਸੇਲ ਦੇ ਵਿੱਚ ਲੱਗੇ ਹੋਏ ਆ। ਤੁਸੀਂ ਇਹਨੂੰ ਐਜ਼ ਲਿਸਟ ਵੀ ਦੇਖ ਸਕਦੇ ਹੋ, ਤੁਸੀਂ ਇਹਨੂੰ ਐਜ਼ ਫੋਟੋ ਗੈਲਰੀ ਵੀ ਦੇਖ ਸਕਦੇ ਹੋ। ਜਿਵੇਂ ਤੁਸੀਂ ਦੇਖੋਗੇ ਕਿ ਚੰਗੇ ਚੰਗੇ ਮਕਾਨ ਜਿਹੜੇ ਆ ਤੁਹਾਡੇ ਲੱਗੇ ਆ। ਠੀਕ ਹੈ ਜੀ। ਮੇਰਾ ਖਿਆਲ ਬਰਲਿੰਗਟਨ 'ਚ ਇੱਕ ਮਕਾਨ ਲੱਗਾ ਹੋਇਆ 11,49,000 ਦਾ, ਅਤੇ ਇਹ ਮਕਾਨ ਜਿਹੜਾ ਤੁਸੀਂ ਦੇਖੋ ਕਿ ਇੱਦਾਂ ਦਾ ਮਕਾਨ ਹੈ, ਬੰਗਲੋ ਲੱਗਦਾ। ਫੋਟੋ ਸ਼ਾਇਦ ਇਹਨਾਂ ਨੇ ਇੱਕੋ ਪਾਈ ਹੈ, ਬਟ ਐਨੀਵੇਜ਼ ਸੋ ਦਿਸ ਇਜ਼ ਏ ਹਾਊਸ। ਇਹ ਪਾਵਰ ਆਫ ਸੇਲ ਦਾ ਮਕਾਨ ਆ। ਇਹ ਉਹ ਨਕਲੀ ਲਿਸਟਿੰਗਾਂ ਨਹੀਂ ਗਈਆਂ ਕਿ ਜਿਹੜੇ ਤੁਹਾਨੂੰ ਕਹਿ ਕੇ ਪਾਵਰ ਆਫ ਸੇਲ ਨਾ ਹੋਏ। ਇਫ ਯੂ ਰੀਡ ਹੇਅਰ ਇਟ ਇਜ਼ 2 ਸਟੋਰੀ ਬੰਗਲੋ ਨਹੀਂ ਜੀ, 2 ਸਟੋਰੀ ਹਾਊਸ ਹੈ, ਪਰ ਲੁੱਕ ਇਹਦੀ ਇੱਦਾਂ ਦੀ ਹੈ। ਸੋ ਇੱਕ ਕੰਡੋਮੀਨੀਅਮ ਹੋਮ ਹੈ ਜੀ, ਡੀਟੈਚਡ ਕੰਡੋਮੀਨੀਅਮ ਹਾਊਸ ਹੈ ਵਿਦ 3+1 ਬੈਡਰੂਮ। ਸੋ ਇੱਦਾਂ ਦੀਆਂ ਤੁਹਾਨੂੰ ਕਿੰਨੀਆਂ ਹੀ ਲਿਸਟਿੰਗਾਂ ਜਿਹੜੀਆਂ ਸਾਡੇ ਵੈਬਸਾਈਟ ਤੋਂ ਮਿਲ ਜਾਣੀਆਂ, ਅਤੇ ਤੁਸੀਂ ਇਹਨਾਂ ਨੂੰ ਐਜ਼ ਲਿਸਟ ਦੇਖ ਸਕਦੇ ਹੋ, ਐਜ਼ ਮੈਪ ਦੇਖ ਸਕਦੇ ਹੋ। ਇਹ ਦੇਖੋ ਇਸ ਵਕਤ ਇੰਨੇ ਕੁ ਮਕਾਨ ਸਾਡੇ ਸਾਹਮਣੇ ਪਾਵਰ ਆਫ ਸੇਲ ਦੇ ਉੱਤੇ ਲੱਗੇ ਹੋਏ। ਤੁਸੀਂ ਇਨਵੈਸਟਰ ਹੋ, ਤੁਸੀਂ ਖਰੀਦਣਾ ਚਾਹੁੰਦੇ ਹੋ, ਯੂ ਆਰ ਮੋਰ ਦੈਨ ਵੈਲਕਮ ਟੂ ਗੋ ਟੂ ਦਿਸ ਲਿੰਕ ਜਿਹੜਾ ਕਿ ਤੁਹਾਨੂੰ ਅਸੀਂ ਦੱਸਿਆ, ਜਿਹਦਾ ਨਾਮ ਹੈਗਾ ਜੀ ਪਾਵਰ ਆਫ ਸੇਲ ਹੋਮ ਟੈਬ ਹੈਗੀ ਇੱਥੇ ਤੁਹਾਡੇ ਵਾਸਤੇ। ਫੀਲ ਫਰੀ ਟੂ ਕਲਿੱਕ ਦੇਅਰ ਐਂਡ ਫਾਈਂਡ ਯੂਰ ਓਪਰਚੁਨਿਟੀ। ਸੋ ਇਹ ਸਾਰੇ ਮਕਾਨ ਜਿਹੜੇ ਆ ਇਹ ਪਾਵਰ ਆਫ ਸੇਲ ਦੇ ਨਾਲ ਹੀ ਰਿਲੇਟਡ ਆ। ਜਦੋਂ ਇਹਨੂੰ ਕਲਿੱਕ ਕਰੋਗੇ ਇੱਥੇ ਆ ਗਏ। ਠੀਕ ਹੈ ਜੀ। ਸੋ ਇਹ ਤੁਹਾਨੂੰ ਮੈਂ ਥੋੜ੍ਹਾ ਜਿਹਾ ਦੱਸਣਾ ਸੀਗਾ ਕਿ ਇੱਥੇ ਇਹ ਅਵੇਲੇਬਲ ਹੈਗੇ ਆ ਡਾਟਾ ਤੁਹਾਡਾ। ਤੁਸੀਂ ਇਹਨੂੰ ਕਦੇ ਵੀ ਆ ਕੇ ਚੈੱਕ ਕਰ ਸਕਦੇ ਹੋ ਤਾਂ ਕਿ ਤੁਹਾਨੂੰ ਜਿਹੜੀ ਜਾਣਕਾਰੀ ਜਿਹੜੀ ਹੈ ਤੁਹਾਡੀ ਕਰੰਟ ਰਹੇ। ਜੇ ਤੁਹਾਡੀ ਕੋਈ ਗੱਲ ਬਣਦੀ ਹੈ
by all means go connect with the agent or call me to arrange a private viewing for you and your family. So ਇਹ ਜਿਹੜੀਆਂ ਗੱਲਾਂ ਅਸੀਂ ਕਰਦੇ ਹਾਂ, ਇਹ ਇੰਨਾ ਕੁ ਡਾਟਾ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ ਕਿ ਸ਼ਾਇਦ ਤੁਸੀਂ ਖੁਦ ਵੀ ਰੀਅਲ estate ਦੇ ਜਿਹੜੇ ਨਾ ਮੈਵਰਿਕ ਜਾਦੂਗਰ ਬਣ ਸਕਦੇ ਹੋ। ਹੁਣ ਜਿਹੜੀ ਇਕੋਨੋਮਿਕ ਆਊਟਲੁੱਕ ਸਾਡੇ ਸਾਹਮਣੇ ਆ ਰਹੀ ਹੈ, RBC ਨੇ ਇੱਕ ਰਿਪੋਰਟ ਕੱਢੀ ਹੈ ਜਿਹੜੀ ਕਿ ਜਿਹਨੂੰ ਕਿ ਉਹ ਵੀਕਲੀ ਰਿਵਿਊ ਜਾਂ ਫੋਰਵਰਡ ਗਾਈਡੈਂਸ ਕਹਿੰਦੇ ਆ। ਉਹਨਾਂ ਦੀ ਰਿਪੋਰਟ ਦੇ ਹਵਾਲੇ ਤੋਂ ਜੇ ਆਪਾਂ ਗੱਲ ਕਰੀਏ, ਉਹ ਕਹਿੰਦੇ ਆ ਕਿ the record squeeze on Canadian labor market is unlikely to have loosened much in January. We look for a small increase in employment, roughly 5,000 workers, to add to the 176,000 surge in positions that played out over the period of 4 months. Employment ਵਧਣ ਦੇ ਹਲੇ ਵੀ ਕਹਿੰਦੇ ਆ ਆਸਾਰ ਦਿਖ ਰਹੇ ਆ। ਉਹ ਕਹਿੰਦੇ ਆ ਜਿਹੜਾ ਅਨਐਮਪਲੋਇਮੈਂਟ ਰੇਟ ਆ ਇਟ ਕੈਨ ਗੋ ਅਪ ਟੂ 5.1%, ਜਿਹੜਾ ਕਿ ਹਲੇ ਵੀ ਮਲਟੀ ਡੈਕੇਡਸ ਲੋ ਹੈ ਇਨ ਅਰਲੀਅਰ ਇਨ ਦਾ ਸਮਰ, ਮਲਟੀ ਡੈਕੇਡ ਲੋ ਹੈ ਜੀ ਇਨ ਅਰਲੀਅਰ ਸਮਰ। ਸੋ ਜੇ ਹੁਣ ਐਮਪਲੋਇਮੈਂਟ ਵੱਧਦੀ ਰਹੀ ਤੇ ਤੁਹਾਨੂੰ ਪਤਾ ਹੈ ਕਿ ਬੈਂਕ ਆਫ ਕੈਨੇਡਾ ਨੂੰ ਇਹ ਚੰਗਾ ਨਹੀਂ ਲੱਗਦਾ। ਬੈਂਕ ਆਫ ਕੈਨੇਡਾ ਨੇ ਜਿਹੜਾ ਹੁਣ ਮਾਰਚ ਦੇ ਵਿੱਚ ਉਹਨਾਂ ਦੀ ਰੇਟ ਅਨਾਊਂਸਮੈਂਟ ਹੋਣੀ ਹੈ, ਮੋਸਟ ਪ੍ਰੋਬੇਬਲੀ 25 ਬੇਸਿਸ ਪੁਆਇੰਟ ਦਾ ਵਾਧਾ ਫਿਰ ਵੀ ਕੀਤਾ ਜਾਣਾ। ਸੋ ਇਸ ਕਰਕੇ ਜੇ ਤੁਸੀਂ ਇਸ ਚੀਜ਼ ਤੋਂ ਚਿੰਤਿਤ ਹੋ ਕਿ ਤੁਹਾਡੇ ਮਕਾਨ ਦੀ ਸੇਲ ਉਦੋਂ ਪ੍ਰਭਾਵਿਤ ਹੋਏਗੀ, ਵੈਸੇ ਤਾਂ ਲੋਕੀ ਪਹਿਲਾਂ ਹੀ ਇਹਦੇ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਆ ਕਿ ਬਈ ਆਹ ਕੰਮ ਹੋ ਚੱਲਿਆ। ਸੋ ਰੇਟ ਜਿਹੜੇ ਆ ਪਹਿਲਾਂ ਹੀ ਥੱਲੇ ਆਉਣ ਲੱਗ ਜਾਂਦਾ ਇਨ ਐਂਟੀਸਪੇਸ਼ਨ। ਕੁਦਰਤੀ ਗੱਲ ਆ, ਹਰ ਇੱਕ ਬੰਦੇ ਨੂੰ ਫਿਕਰ ਆ, ਡਰ ਆ, ਨਵੇਂ ਮਕਾਨਾਂ ਦੀ ਜਿਹੜੀ ਅਪਰੇਜ਼ਡ ਵੈਲਿਊ ਆ ਉਹ ਵੀ ਪ੍ਰੋਪਰ ਨਹੀਂ ਆ ਰਹੀ ਤੇ ਰੀਸੇਲ ਦੀ ਤਾਂ ਕੀ ਆਉਣੀ ਆ ਪ੍ਰੋਪਰ। ਬਿਲਡਰ ਜਿਹੜੇ ਆ ਉਹ ਡਿਲੇ ਕਰ ਰਹੇ ਆ ਕਈ ਪ੍ਰੋਜੈਕਟ, ਕਈ ਐਕਸਟਰਾ ਲੈਵੀ ਚਾਰਜ ਕਰ ਰਹੇ ਆ। ਜੇ ਤੁਸੀਂ ਲੰਬੀ ਕਲੋਜ਼ਿੰਗ ਮੰਗਦੇ ਹੋ ਕਿ ਚੱਲ ਹਾਲਾਤ ਠੀਕ ਹੋ ਜਾਣ, ਜਿਹੜੇ ਕਿ ਸੰਭਵ ਨਹੀਂ। ਕਈ ਬਿਲਡਰਾਂ ਨੇ ਰੇਟ ਜਿਹੜੇ ਆ ਘਟਾ ਦਿੱਤੇ ਆ, 3-3 ਲੱਖ ਡਾਲਰ ਰੇਟ ਘਟਾ ਦਿੱਤੇ ਆ ਬਿਲਡਰਾਂ ਨੇ। ਪਿੱਛੇ ਜੇ ਕੋਈ ਮੈਂ ਖਬਰ ਪੜ੍ਹੀ ਸੀ, ਮੈਂ ਸ਼ਹਿਰ ਦਾ ਤੇ ਬਿਲਡਰ ਦਾ ਨਾਮ ਨਹੀਂ ਲੈਣਾ, ਪਰ ਬਹੁਤ ਹੀ ਜਾਣਿਆ ਮਾਨਿਆ ਬਿਲਡਰ ਹੈ ਜੀ, ਉਹਦਾ ਨਾਂ ਲੈ ਕੇ ਲੋਕੀ ਰੀਸੇਲ ਮਕਾਨ 50 ਸਾਲ ਬਾਅਦ ਵੀ ਵੇਚਦੇ ਆ ਤੇ ਕਹਿੰਦੇ ਜੀ ਫਲਾਣੇ ਬਿਲਡਰ ਦਾ ਬਣਾਇਆ ਹੋਇਆ ਮਕਾਨ ਹੈ। ਹੁਣ ਹੋਇਆ ਇਹ ਹੈ ਕਿ ਜਿਨ੍ਹਾਂ ਨੇ ਤਾਂ ਪਹਿਲਾਂ ਮਕਾਨ ਖਰੀਦ ਲਏ, ਉਹਨਾਂ ਲਈ ਮੁਸ਼ਕਿਲ ਇਹ ਆ ਗਈ ਕਿ ਉਹਨਾਂ ਨੇ ਮੰਨ ਲਓ 18 ਲੱਖ ਦੇ ਉੱਤੇ ਮਕਾਨ ਖਰੀਦੇ, ਉਹੀ ਮਕਾਨ ਅੱਜ ਬਿਲਡਰ 15 ਲੱਖ 14 ਲੱਖ ਦਾ ਵੇਚ ਰਿਹਾ। ਹਲੇ ਬਣੇ ਨਹੀਂ ਗੇ, ਬ੍ਰੈਂਡ ਨਹੀਂ ਮਕਾਨ। ਹੁਣ ਇਹਨਾਂ ਲੋਕਾਂ ਨੇ ਵੀ ਕਲੋਜ਼ਿੰਗਾਂ ਨਹੀਂ ਹਲੇ ਕਰਾਈਆਂ, ਸਿਰਫ ਐਗਰੀਮੈਂਟ ਇਨ ਪਲੇਸ ਆ, ਕੰਪਲੀਸ਼ਨ ਨਹੀਂ ਹੋਈ। ਪਰ ਉਹਨਾਂ ਦਾ ਜਿਹੜਾ ਫਿਕਰ ਆ ਬੜਾ ਹੀ ਜਾਇਜ਼ ਫਿਕਰ ਆ, ਉਹ ਇਹ ਹੈ ਕਿ ਭਾਈ ਜੇ ਇਹ ਕੰਮ ਹੋ ਗਿਆ ਤੇ ਅਸੀਂ ਕਿੱਦਾਂ ਇਹ ਚੱਕਰ ਚੋਂ ਬਾਹਰ ਨਿਕਲਾਂਗੇ। ਗੱਲ ਤੇ ਬਿਲਕੁਲ ਸਹੀ ਹੈ, ਕਿੱਦਾਂ ਨਿਕਲਣਗੇ ਬਾਹਰ ਉਸ ਚੱਕਰ ਤੋਂ। ਇਹ ਜਿਹੜੀ ਇਸ ਵਕਤ ਇੰਨੀ ਕੁ ਵੱਡੀ ਪ੍ਰੋਬਲਮ ਬਣ ਗਈ ਹੈ ਕਿ ਉਹ ਕਹਿੰਦੇ ਕਿ ਅਪਰੇਜ਼ਰ ਨੂੰ ਤਾਂ ਪੂਰਾ ਮੌਕਾ ਮਿਲ ਗਿਆ, ਉਹਨੇ ਪਹਿਲਾਂ ਹੀ ਜਿਹੜਾ 18 ਲੱਖ ਦਾ ਮਕਾਨ ਆ ਉਹਨੂੰ ਵੈਸੇ ਉਹਨੇ 14 ਲੱਖ ਤਾਂ ਪਹਿਲਾਂ ਦੇਖਣਾ, ਫਿਰ ਉਹਦੇ ਉੱਤੇ ਵੀ ਅਪਰੇਜ਼ਡ ਵੈਲਿਊ ਕਰਨੀ। ਇਸ ਲਈ ਵੈਰੀ ਕ੍ਰਿਟੀਕਲ ਟੂ ਬੀ ਵੈਰੀ ਕੇਅਰਫੁਲ। ਅੱਜ ਕੱਲ੍ਹ ਮੈਨੂੰ ਨਹੀਂ ਲੱਗਦਾ ਕਿ ਬਿਲਡਰ ਹਾਊਸਿਸ ਦੇ ਵਿੱਚ ਜਾਣ ਦਾ ਕੋਈ ਤੁਹਾਨੂੰ ਕੋਈ ਬੈਨੀਫਿਟ ਆ। ਮੇਰੇ ਹਿਸਾਬ ਨਾਲ ਰਿਸਕ ਫੈਕਟਰ ਜ਼ਿਆਦਾ, ਬੈਨੀਫਿਟ ਘੱਟ ਆ। ਠੀਕ ਹੈ, ਇਸ ਕਰਕੇ ਤੁਸੀਂ ਰੀਸੇਲ ਵੱਲ ਥੋੜ੍ਹਾ ਜਿਹਾ ਧਿਆਨ ਰੱਖੋ। ਰੀਸੇਲ ਤੁਹਾਡੇ ਸਾਹਮਣੇ ਆ, ਐਨਾਲਿਸਿਸ ਹੋ ਸਕਦਾ, ਮਾਰਕੀਟ ਵੈਲਿਊ ਕੱਢੀ ਜਾ ਸਕਦੀ ਹੈ, ਫਿਰ ਹੀ ਪਤਾ ਲੱਗੂਗਾ ਕਿ ਕੀ ਹੋਣਾ ਕੀ ਨਹੀਂ ਹੋਣਾ। ਅਸੀਂ ਇੱਕ ਬ੍ਰੇਕ ਲੈ ਕੇ ਮੁੜ ਕੇ ਵਾਪਸ ਆਉਂਦੇ ਹਾਂ। ਅਸੀਂ ਦੇਖਦੇ ਹਾਂ ਕਿ ਰੁਪਾਲੀ ਜੀ ਸਾਡੇ ਨਾਲ ਹਾਲੇ ਤੱਕ ਜੁਆਇਨ ਕਿਉਂ ਨਹੀਂ ਹੋਏ। ਜਾਇਓ ਨਾ, ਇੱਥੇ ਰਹੋ। Are you looking for a reliable legal office that can handle your closing in the most effective manner? If yes, please get in touch with Rakesh Joshi,
at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Are you the breadwinner for your family? Have you ever considered if something were to happen to you, what would happen to your wife, to your children, to your parents? If not, this is the time to call Kamaljeet Bola at 647-772-1481. She is an amazing insurance advisor working with Beyond Care Insurance Solutions in Brampton, Ontario. Find out what best you can do your family while you can. Do not put this thing off till tomorrow. This could be very, very critical for your family's future. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you thinking to sell your home and are concerned about depreciating values? Don't be. You are in safe hands with Paul Chima. Call me at 647-333-2273. I ensure safety of your home with electronic lock boxes. Nobody can enter your house without permission from our brokerage, and we provide full detail if needed at any point in time. Once again, Paul Chima, 647-333-2273. Better call Paul and get moving. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24 RE-TV is heard over so many different channels. If you want to promote your business for free, call me at 647-333-2273. You can also send your artwork to contact@paulchima.com. We are here to be partners in your business success. 647-333-2273. ਸਾਡੇ ਨਾਲ ਜੁੜ ਚੁੱਕੇ ਰੂਪਾਲੀ ਗੁਲਾਟੀ ਜੀ, ਇੱਕ ਬਹੁਤ ਹੀ ਸੀਨੀਅਰ ਐਡਵਾਈਜ਼ਰ ਨੇ ਜੀ ਇਮੀਗ੍ਰੇਸ਼ਨ ਦੇ ਮਸਲਿਆਂ ਉੱਤੇ।
ਅਸੀਂ ਉਹਨਾਂ ਨੂੰ ਤੁਹਾਡੇ ਸਾਹਮਣੇ ਰੂਬਰੂ ਕਰਨਾ ਚਾਹਾਂਗੇ। ਤੁਹਾਡੇ ਕੋਈ ਸਵਾਲ ਹੋਣ ਤੁਸੀਂ ਸਾਨੂੰ ਡਾਇਰੈਕਟ ਕਾਲ ਕਰ ਸਕਦੇ ਹੋ, ਜਾਂ ਫਿਊਚਰ ਦੇ ਵਿੱਚ ਉਹਨਾਂ ਨੂੰ ਸਿੱਧੇ ਤਰੀਕੇ ਨਾਲ ਕਾਲ ਕਰਕੇ ਪੁੱਛ ਸਕਦੇ ਹੋ। synergy immigrations.com ਉਹਨਾਂ ਦਾ ਵੈਬਸਾਈਟ ਹੈ। ਅਸੀਂ ਉਹਨਾਂ ਨੂੰ ਹੁਣ ਤੁਹਾਡੇ ਸਾਹਮਣੇ ਰੂਬਰੂ ਕਰਾਂਗੇ ਜੀ। ਵੈਲਕਮ ਰੂਪਾਲੀ ਜੀ, ਕੀ ਹਾਲ ਚਾਲ ਨੇ? ਥੈਂਕ ਯੂ ਜੀ, ਥੈਂਕ ਯੂ ਸੋ ਮਚ ਫॉर ਇਨਵਾਈਟਿੰਗ ਮੀ ਜੀ। ਇਹ ਸਾਨੂੰ ਫਖਰ ਹੈ ਕਿ ਤੁਸੀਂ ਸਾਨੂੰ ਹਾਂ ਕੀਤੀ, ਸਾਡੇ ਪ੍ਰੋਗਰਾਮ ਤੇ ਆਏ। ਤੁਹਾਡਾ ਦਾ ਐਕਸਪੀਰੀਅੰਸ ਦੇਖ ਕੇ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਆ। ਤੁਸੀਂ ਐਸੀ ਕੋਈ ਬਾਤ ਨਹੀਂ ਹੈ। ਤੁਸੀਂ ਐਜੂਕੇਸ਼ਨਲ ਪੈਨਲ ਤੇ ਵੀ ਹੋ ਕੁਈਨਜ਼ ਯੂਨੀਵਰਸਿਟੀ ਦੇ ਨਾਲ। Yes, I am an adjunct professor at the Queen's University, teaching immigration consultancy certificate ਦੀ ਜਿਹੜੀ class ਹੈ ਉਹਨਾਂ ਦੀ। So that class I teach a paper. Yeah. That is fantastic, and I know Queen's University has an amazing reputation for every course. Yeah, they are pretty well reputed, and for immigration consultants who are Anglophones, it's pretty much the only place where you can get an immigration consulting certificate. Ji, so a personal question: what drove you into immigration business? I don't think know. I caught you unaware. Yeah, it's been 23 years, and I stopped thinking of the answer long ago. I think I started as an employee of the Canadian Immigration Department, and मैं join ਕੀਤਾ ਸੀ Canadian High Delhi in the year 2000. Okay, so probably my file ran through you. Don't blame me. I won't. Because I applied somewhere at that time, and there's a long wait. I think it took more than 4 years. I came here in 2004, but I was told that the rules are being revamped, things are changing, criteria is being moved. Yes. So I was waiting and waiting, then finally gave up. Right. The Immigration Act itself changed on, I think, 28th June 2002. When it went from being the Immigration Act, it was renamed, revamped, and came to be called IRPA, Immigration and Refugee Protection Act. So this was where my file got caught up. Immigration the landscape, ਸਾਨੂੰ ਸਾਰਿਆਂ ਨੂੰ ਪਤਾ ਹੈ, immigration the landscape is the one landscape ਜਿਹੜੀ daily change ਹੁੰਦੀ ਹੈ. Rose. Every day there's something new that goes on. Yeah. Well, during COVID, they announced that they will bring 500,000 people, and everyone was wondering where the hell will those people come from? Flights were suspended, no one was traveling. And then suddenly those people came from within Canada. Yes. Canada to Canada immigration. Yes, because Canada ਦੇ ਵਿੱਚ temporary status ਵਾਲੇ individuals ਬਹੁਤ ਨੇ, like ਇੰਨੇ international students, ਇੰਨੇ work permit holders, you know, and during COVID ਉਹਨਾਂ ਨੇ ਉਹ ਵੀ facility open ਕੀਤੀ ਕਿ people who were visiting Canada, ਜਿਹੜੇ ਬਸ visit ਕਰ ਰਹੇ ਸੀ, if they could find employment and if the employers supported them with the necessary paperwork, ਉਹ Canada ਦੇ ਅੰਦਰੋਂ ਹੀ visitor to worker ਦੀ ਉਹਨਾਂ ਨੇ facility ਦਿੱਤੀ government ਨੇ ਕਿ ਤੁਸੀਂ ਅੰਦਰੋਂ ਹੀ ਆਪਣਾ status readjust ਕਰਨ ਲਈ apply ਕਰ ਸਕਦੇ ਹੋ। ਜੀ, that was kind of boom for many people. That was a big one, and ਹੁਣ I think ਉਹ ਵਾਲੀ ਜਿਹੜੀ temporary policy ਸੀ, that's coming to an end on the 28th of February this year. Okay. But ਪਹਿਲਾਂ ਵੀ ਇੱਕ ਵਾਰੀ extend ਹੋ ਚੁੱਕੀ ਹੈ, तो I think ਹੁਣ ਆਪਾਂ ਸਾਰੇ wait and watch ਕਰ ਰਹੇ ਹਾਂ ਕਿ ਆ ਵਾਲੀ policy ਹੋਰ extend ਹੁੰਦੀ ਹੈ ਕਿ ਨਹੀਂ ਹੁੰਦੀ। Very right. So Gulati ji, what do you think is new news in immigration that people should be aware of? I think ਜਿਹੜੀ ਸਭ ਤੋਂ ਵੱਡੀ ਨਵੀਂ ਗੱਲ ਹੋਈ ਹੈ, ਜਿਹੜਾ ਇੱਕ ਇਮੀਗ੍ਰੇਸ਼ਨ ਪ੍ਰੋਗਰਾਮ ਹੈ, ਜਿਸ ਪ੍ਰੋਗਰਾਮ ਨੂੰ
ਜਿਹੜਾ ਸਭ ਤੋਂ ਪਪੂਲਰ ਪ੍ਰੋਗਰਾਮ ਹੈ, ਜਿਸ ਪ੍ਰੋਗਰਾਮ ਨੂੰ ਸਾਰੀ ਦੁਨੀਆ ਫੋਲੋ ਕਰਦੀ ਹੈ, that is the express entry program. ਠੀਕ ਹੈ, ਅੱਛਾ ਜੀ। ਕਿਉਂਕਿ ਉਹਦੇ ਲਈ ਤੁਹਾਨੂੰ ਕੈਨੇਡਾ 'ਚ ਫੈਮਿਲੀ ਹੋਰ ਕੋਈ ਕਨੈਕਸ਼ਨ ਨੈਸੈਸਰਲੀ ਕੁਝ ਵੀ ਨਹੀਂ ਚਾਹੀਦਾ ਹੈ. If you meet the set criteria of the program, you will qualify. तो आई थिंक दुनिया सब तो क्लोजली वॉच एक्सप्रेस एंट्री ਨੂੰ ਹੀ ਕਰਦੀ ਹੈ. तो मोस्ट रिसेंटली उन्होंने क्या है कि पहले ਹੁੰਦਾ ਸੀ ਕਿ एक्सप्रेस एंट्री ਦੇ ਸਾਰੇ ਡਰਾਜ਼ ਜਨਰਲ ਹੁੰਦੇ ਸੀ. इट वाज अ ਜੀ स्कोर बेस्ड ड्रॉ एंड जनरल ड्रॉज ਹੁੰਦੇ ਸੀ, which means ਕਿ ਹਰ ਡਰਾਅ ਦੇ ਵਿੱਚ ਉਹ 4 ਕੈਟਾਗਰੀਜ਼ ਇੰਕਲੂਡ ਕਰਦੇ ਸੀ: federal skilled worker, Canadian experience class, federal skilled trades and provincial nominations. ਜੀ ਫਿਰ ਕੋਵਿਡ ਦੇ ਵੇਲੇ ਕੀ ਹੋਇਆ ਕਿ ਇਹਨਾਂ ਨੇ ਬੜਾ ਕੁਝ ਬੰਦ ਕਰਤਾ ਬਿਕਾਜ਼ ਆਫ ਦ ਕੋਵਿਡ ਸਿਚੁਏਸ਼ਨ. ਜੀ तो सीसी बेस्ड ड्रॉज करते रहे ते प्रोविंशियल नॉमिनेशन दी इनविटेशंस भी भेजते रहे. फिर इस तो बाद इन्होंने सारा कुछ ही बंद करता, सिर्फ पीएनपी ड्रॉज ओपन रहे. फिर हुन जाके इन्होंने अ फ्यू मंथ्स अगो दे रीओपनड द जनरल ड्रॉज. तो उस तो बाद आई थिंक इंटरनल पॉलिसी चेंजेस हो रहे ने and now the government has indicated कि हुन express entry दी जेडी draws सीगी, they will be further subdivided into 4 kinds of draws. एक तो ਜਿਹੜੀ ਜਨਰਲ ਡਰਾ ਹੈ ਉਹ ਹੀ ਚੱਲੂਗੀ, ਨਾਰਮਲ ਜਿਹੜੀ ਜਨਰਲ ਡਰਾ ਹੈ, ਜਿਹੜੀ ਡਰਾ ਨੂੰ ਆਪਾਂ ਬੜੀ ਚੰਗੀ ਤਰ੍ਹਾਂ ਪਛਾਣਦੇ ਹਾਂ. ਜੀ ਦੂਜੀ ਉਹਨਾਂ ਨੇ ਕਿਹਾ ਹੈ ਕਿ they will do one draw for people who are francophones, ਜਿਨ੍ਹਾਂ ਨੂੰ ਫ੍ਰੈਂਚ ਆਉਂਦੀ ਹੈ. ਜੀ They have indicated that they'll be doing another draw for people who have international student background in Canada. ਜੀ एक उन्होंने क्या है, they will do draws for people who have LMIA based work permits, basically employer supported work permits in Canada, valid employment offer te base karke जिन्हां दा work experience हैगा. तो this will be implemented in the coming weeks and months. लेकिन अपना इंटेंट गवर्नमेंट ने एक्सप्रेस करता है. ਜੀ ਸੋ ਬੇਸਿਕਲੀ ਵਾਟ ਆਈ ਨੋਟਿਸ ਫਰੋਮ ਯੂਰ ਕਨਵਰਸੇਸ਼ਨ ਇਹ ਹੈ ਕਿ ਇਹ ਜਿਹੜਾ ਮਹਿਕਮਾ ਹੈ ਇਮੀਗ੍ਰੇਸ਼ਨ ਦਾ, ਇਟਸ ਐਕਸਟ੍ਰੀਮਲੀ ਡਾਇਨਾਮਿਕ. ਮਤਲਬ ਇਹ ਨਹੀਂ ਹੈ ਕਿ ਇੱਕ ਵਾਰੀ ਪਾਲਿਸੀ ਕਰਕੇ ਬੈਠ ਗਏ ਹੈ ਕਿ 6 ਮਹੀਨੇ ਬਾਅਦ ਦੇਖਾਂਗੇ. ਸੋ ਦੇ ਆਰ ਕਾਈਂਡ ਆਫ ਰੋਟੇਟਿੰਗ ਦ ਡਾਇਲ ਐਵਰੀ ਅਦਰ ਸੈਕਿੰਡ. Well, I think I mean it. I treat all these convolutions and all these very frequent changes in a very positive way. Yes, absolutely. Because for the first time ever, to see immigration the targets dekho, the targets are very very high. Yep. And obviously they have to constantly modify the program to meet the targets, to meet the labor market needs. Yes. Post COVID ਸਾਡੀ labor market is very tight. ਮੇਰੇ ਤੋਂ ਬਿਹਤਰ ਤੁਸੀਂ ਜਾਣਦੇ ਹੋ. ਜੀ तो labor market ਦੀ needs change ਹੁੰਦੀ ਹੈ. International students they are very deserving candidates for being granted permanent residence in the country. They integrate the best international absolutely students. that's true. ਤੇ ਬੜੀ ਵਾਰੀ ਹੁੰਦਾ ਹੈ ਕਿ ਜੇ ਉਹਨਾਂ ਨੂੰ ਤੁਸੀਂ ਜਨਰਲ ਕਰਾਊਡ ਦੇ ਨਾਲ ਪਾ ਦਿੰਦੇ ਹੋ तो ਉਹਨਾਂ ਦਾ PR ਲਈ ਕੁਆਲੀਫਾਈ ਕਰਨਾ ਕਦੀ ਉਹਨਾਂ ਕੰਫਰਟੇਬਲ ਨਹੀਂ ਰਹਿ ਜਾਂਦਾ. So a dedicated pathway for them was required, so on and so forth. So you see the needs of the country, the needs of the country's labor market, the needs of the simple need of the country to have more people. Yes, it's changing every day, and so they have to modify the program all the time. And I think the government owes those people ਜਿਹੜੇ ਇੱਥੇ ਸਟੂਡੈਂਟ ਪਰਮਿਟ ਤੇ ਆਏ ਹੈ, ਪੜ੍ਹੇ ਹੈ, ਲਿਖੇ ਹੈ, ਲੋਕਲ ਐਜੂਕੇਸ਼ਨ ਲਿੱਤੀ ਹੈ, ਲੋਕਲ ਵਰਕ ਐਕਸਪੀਰੀਅੰਸ ਲਿਆ, ਐਂਡ they were bled to pay lots of money, Yeah, like multiple times than a regular Canadian. Yes. तो मेरा ख्याल ਇੱਕ ਮੋਰਲ ਓਬਲੀਗੇਸ਼ਨ ਵੀ ਹੋ ਜਾਂਦੀ ਕਿ ਇਹਨਾਂ ਨੂੰ ਪਹਿਲਾਂ ਅਬਜ਼ੌਰਬ ਕੀਤਾ ਜਾਏ, ਕਿਉਂਕਿ ਉਹ they took a risk 50-50. Yes, ਯਾਰ ਮਿਲੂਗੀ and ਨਹੀਂ not only ਮਿਲੂਗੀ, that, they came. right. And not only that, they integrate the best. They integrate the They best. are the best immigrants. They are the best And, immigrants because Canada, we all know, is an aging country in the sense that most of our population is aging.
And we need Absolutely. younger and younger people to integrate, to be there in the country, to become permanent residents, to become a part of our workforce, to become part of the country. And students, international students, are pretty much the best because one, they are all young. Generally speaking, they are very young people, exactly the workforce and the population segment the Mm-hmm. government is looking for. Then secondly, they already have Canadian education. जी And while gaining education, they have also obtained some work experience. ਥੋੜਾ ਵਰਕ ਐਕਸਪੀਰੀਅੰਸ ਉਹਨਾਂ ਦਾ ਪੜ੍ਹਾਈ ਕਰਨ ਤੋਂ ਬਾਅਦ ਹੁੰਦਾ ਹੈ, ਜਦੋਂ ਉਹਨਾਂ ਨੂੰ ਪੋਸਟ ਗ੍ਰੈਡ ਵਰਕ ਪਰਮਿਟ ਮਿਲ ਜਾਂਦੀ ਹੈ। जी ਤੋ ਜਦੋਂ ਤੱਕ ਜਾ ਕੇ ਉਹ ਪੀਆਰ ਅਪਲਾਈ ਕਰਦੇ ਹੈ, ਉਹ ਕੈਨੇਡਾ ਦੇ ਵਿੱਚ ਐਜੂਕੇਸ਼ਨ ਕਲਚਰ ਦਾ ਸਵਾਦ ਲੈ ਚੁੱਕੇ ਹੁੰਦੇ ਆ, ਉਹ ਕੈਨੇਡਾ ਦੇ ਵਰਕ ਕਲਚਰ ਨੂੰ ਐਡਜਸਟ ਹੋ ਚੁੱਕੇ ਹੁੰਦੇ ਆ। ਤੋ जी ਕੰਟਰੀ ਨੂੰ ਸਮਝਣੇ ਲੱਗ ਪੈਂਦੇ ਆ ਉਹ, ਐਂਡ they are ready to become part of the country in a much better way, you know, than anybody else, I would say. I totally agree with that Yes, क्योंकि ਜਦੋਂ ਤੁਸੀਂ ਰਹਿ ਰਹੇ ਹੋ students, you already are the get top priority. acclimatized to the surrounding। Absolutely, ਸਿਰਫ absolutely. ਇੰਟਰਨੈਸ਼ਨਲ ਸਟੂਡੈਂਟ ਦੀ ਇੰਨੀ ਕੁ ਸ਼ਿਕਾਇਤ ਸੁਣਨ ਨੂੰ ਮਿਲਦੀ ਹੈ ਜਦੋਂ ਆਉਂਦੇ ਆ ਕਿ ਸ਼ੋਰ ਸ਼ਰਾਬਾ ਬੜਾ ਕਰਦੇ ਆ, ਕੇਅਰ ਨਹੀਂ ਕਰਦੇ ਨੇਬਰਹੁੱਡ ਦੀ। ਐਂਡ ਸਟੂਡੈਂਟ ਲਾਈਫ ਇੰਡੀਆ 'ਚ ਕੁਝ ਹੋ ਰਿਹਾ, ਕੈਨੇਡਾ 'ਚ ਕੁਝ ਹੋ ਰਿਹਾ। ਇੱਥੇ ਕਲਚਰਲ ਵੈਲਿਊਜ਼ ਡਿਫਰੈਂਟ ਆ, ਇੰਡੀਆ 'ਚ ਡਿਫਰੈਂਟ ਆ। ਉੱਥੇ ਨੋਬਡੀ ਕੇਅਰਸ, ਉੱਥੇ ਤੁਸੀਂ ਜੋ ਮਰਜ਼ੀ ਖੱਪ ਖਾਣਾ ਕਰੀ ਆ, ਪਰ ਇੱਥੇ ਲੋਕਾਂ ਦੇ ਵਰਕ ਸਕੈਜੂਲ ਡਿਫਰੈਂਟ ਆ। ਕੋਈ ਆਫਟਰਨੂਨ ਸ਼ਿਫਟ ਆ, ਕੋਈ ਨਾਈਟ ਸ਼ਿਫਟ ਆ, ਕੋਈ ਮਾਰਨਿੰਗ ਸ਼ਿਫਟ ਆ, ਕੋਈ ਸੁੱਤਾ ਤੇ ਤੁਸੀਂ ਬਲੇਰਿੰਗ ਮਿਊਜ਼ਿਕ ਲਾ ਕੇ ਇੰਜੋਏ ਕਰ ਰਹੇ ਹੋ, ਕਾਰਾਂ ਚਾਰਜਰ ਰੱਖੀਆਂ, ਸਲੈਂਸਰ ਪੱਟੇ ਆ, ਛਾਂ ਛਾਂ ਕਰਦੇ ਜਾ ਰਹੇ ਹੋ। ਸੋ ਮੇਰੇ ਹਿਸਾਬ ਨਾਲ ਇਹਨਾਂ ਨੂੰ ਜੀ ਸੱਦ ਕੇ ਬੁਲਾਓ, ਕਿਉਂਕਿ ਕੈਨੇਡੀਅਨ ਇਕੋਨਮੀ ਜਿਹੜੀ ਹੈ ਉਹ ਇੰਟਰਨੈਸ਼ਨਲ ਐਜੂਕੇਸ਼ਨ ਦੇ ਉੱਤੇ ਬਹੁਤ ਜ਼ਿਆਦਾ ਡਿਪੈਂਡੈਂਟ ਹੈ। ਇੱਕ ਤਾਂ ਹਾਊਸਿੰਗ ਦੇ ਉੱਤੇ ਡਿਪੈਂਡੈਂਟ ਹੈ, ਦੂਸਰੀ ਹੁਣ ਐਜੂਕੇਸ਼ਨ 'ਤੇ ਡਿਪੈਂਡੈਂਟ ਹੈ। ਮੈਨੂੰ ਕਈ ਵਾਰ ਲੱਗਦਾ ਕਿ ਇਹ ਰਿਪਲੇਸ ਤਾਂ ਨਹੀਂ ਕਰ ਰਹੇ ਰੀਅਲ ਸਟੇਟ ਨੂੰ ਐਜੂਕੇਸ਼ਨ ਦੇ ਨਾਲ, ਕਿਉਂਕਿ ਇੰਨਾ ਇਹਨਾਂ ਨੂੰ They are both irreplaceable. ਯਾ ਇੰਨਾ ਕੁ ਪੈਸਾ ਇਹਨਾਂ ਬਣਦਾ ਹੈ। 2017-18 ਚ ਕੋਈ 25 ਕੇ 30 ਬਿਲੀਅਨ ਡਾਲਰ ਦਾ ਬਿਜ਼ਨਸ ਗਵਰਨਮੈਂਟ ਨੇ ਐਜੂਕੇਸ਼ਨ ਸੈੱਲ ਕਰਕੇ ਕੀਤਾ। ਇੰਨਾ ਪੈਸਾ That's true. ਸਟੂਡੈਂਟਸ ਲੈ ਕੇ ਆਉਂਦੇ ਆ ਇੱਥੇ ਕੈਨੇਡਾ 'ਚ। ਮੇਰੇ ਹਿਸਾਬ ਨਾਲ ਇਹਨਾਂ ਦੀ ਇਮੀਗ੍ਰੇਸ਼ਨ ਉੱਤੇ ਇਹਨਾਂ ਨੂੰ ਟੈਸਟ ਵੀ ਕਰਨਾ ਚਾਹੀਦਾ, ਕੈਨੇਡੀਅਨ ਕਲਚਰ ਦੇ ਉੱਤੇ, ਵੈਲਿਊਜ਼ ਉੱਤੇ, ਰਹਿਣ ਸਹਿਣ ਉੱਤੇ ਕੋਈ ਨਾ ਕੋਈ ਆਬਲੀਗੇਸ਼ਨ ਕਿਸੇ ਨਾ ਕਿਸੇ ਪੁਆਇੰਟ ਦੇ ਉੱਤੇ ਫਿਕਸ ਕਰਨੀ ਚਾਹੀਦੀ ਹੈ ਕਿ ਇਹਨਾਂ ਨੂੰ ਆਉਣ ਤੋਂ ਪਹਿਲਾਂ ਪਤਾ ਲੱਗ ਜਾਏ ਕਿ ਉੱਥੇ ਅਸੀਂ ਕਿੱਦਾਂ ਰਹਿਣਾ ਮੇਰੀ ਇੱਕ ਥਾਟ ਹੈਗੀ ਹੈ, ਇਸ ਬਾਰੇ ਮੇਰੀ ਇੱਕ ਥਾਟ ਹੈਗੀ ਹੈ ਜੀ। ਆਈ ਥਿੰਕ ਜੇ ਉਹ ਵੀਜ਼ਾ ਅਪਰੂਵ ਕਰਨ ਤੋਂ ਪਹਿਲਾ ਟੈਸਟ ਕਰਨਗੇ ਬੱਚੇ ਨੂੰ, ਸਟੂਡੈਂਟ ਨੂੰ, ਜੀ ਤੋ ਜਿਹੜੀ ਐਪਲੀਕੇਸ਼ਨ ਨੂੰ ਅਪਰੂਵ ਕਰਦੇ ਹੈ ਉਹਨੂੰ ਵੀ ਟੈਸਟ ਕਰਨਾ ਪੈਣਾ ਹੈ, ਤੇ ਜਿਹੜੀ ਐਪਲੀਕੇਸ਼ਨ ਰਿਫਿਊਜ਼ ਹੁੰਦੀ ਹੈ ਉਹਨੂੰ ਵੀ ਟੈਸਟ ਕਰਨਾ ਪੈਣਾ ਹੈ। ਜੀ So both of these together will be very resource intensive. ਇਟ ਵਿਲ But ਬੀ ਇੱਕ ਚੀਜ਼ ਮੈंने ਬੜੀ ਬਾਰੀ ਫੀਲ ਕੀਤੀ ਹੈ, and I'm very vocal about it, ਜੀ ਕਿ ਜਿਹੜਾ ਵੀ except visitors, ਜਿਹੜੇ ਵੀ temporary residents ਕੈਨੇਡਾ ਆਉਂਦੇ ਆ, ਭਾਵੇਂ students ਹੋਣ ਭਾਵੇਂ workers ਹੋਣ, I strongly feel ਕਿ government ਜਿੰਨੀ ਵੀ social support and social services and orientation services provide ਕਰਦੀ ਹੈ, ਉਹਦੇ ਵਿੱਚ ਇੱਕ compulsory component ਹੋਣਾ ਚਾਹੀਦਾ ਹੈ about orienting the person, an orientation session for every student and every worker who arrives in the country, to attend those sessions, and which will essentially train them ਕਿ ਯੈਸ ਸਾਡੇ ਕਲਚਰ ਦੇ ਵਿੱਚ ਸਾਡੀ ਸੋਸਾਇਟੀ ਦੀ ਕੀ ਐਕਸਪੈਕਟੇਸ਼ਨਸ ਹੈ, ਕੈਨੇਡੀਅਨ ਕਲਚਰ ਦੀ ਕੀ ਐਕਸਪੈਕਟੇਸ਼ਨਸ ਹੈ, ਜੀ ਇਸ ਕੰਟਰੀ ਦੇ ਵਿੱਚ ਪ੍ਰੋਪਰਲੀ ਕਿੱਦਾਂ ਇੰਟੀਗ੍ਰੇਟ ਹੋਣਾ ਹੈ, ਇਸ ਕੰਟਰੀ ਦੀ ਕੀ ਐਕਸਪੈਕਟੇਸ਼ਨਸ ਹੈ, ਔਰ ਜੇ ਮੀਟ ਨਹੀਂ ਕੀਤੀ ਤਾਂ ਉਹਦੇ ਨਾਲ ਫਿਰ ਅੱਗੇ ਕੀ ਹੋ ਸਕਦਾ ਹੈ, ਰਿਪਰਕਸ਼ਨਸ ਕੀ ਹੋ ਸਕਦੀਆਂ। ਠੀਕ ਹੈ। ਆਈ ਥਿੰਕ ਦਿਸ ਇਜ਼ ਅ ਬੈਟਰ ਆਈਡੀਆ ਰੂਪਾਲੀ ਜੀ। ਇਹ ਤੁਸੀਂ ਬੜੀ ਸੋਹਣੀ ਗੱਲ ਕੀਤੀ ਹੈ ਕਿ ਐਜੂਕੇਸ਼ਨ ਇੰਸਟੀਟਿਊਸ਼ਨ ਦੈਮਸੈਲਫ ਕੈਨ ਰਨ ਸੱਚ ਕੋਰਸਿਸ। ਕੋਈ ਨਾ ਕੋਈ ਇਹਦੇ ਮੈਂਡੇਟ ਹੋਣਾ ਜ਼ਰੂਰੀ ਹੈ। ਇਹ ਨਹੀਂ ਕਹਿੰਦਾ ਕਿ ਬੱਚੇ ਜਾਣ ਕੇ ਕਰਦੇ ਆ ਜਾਂ ਇਹਨਾਂ ਨੂੰ ਪਤਾ, ਇਹਨਾਂ ਨੂੰ ਪਤਾ ਹੀ ਨਹੀਂ ਬਾਏ ਲਾਜ਼ ਦਾ। ਇਹਨਾਂ ਨੂੰ ਇਹ ਨਹੀਂ ਪਤਾ ਕਿ ਬੁਲੇਵਾਰਡ ਤੇ ਗੱਡੀ ਨਹੀਂ ਖੜੀ ਕਰੀਦੀ, ਇਹਨਾਂ ਨੂੰ ਇਹ ਨਹੀਂ ਪਤਾ ਕਿ ਵਾਕਵੇ ਬਲੌਕ ਨਹੀਂ ਕਰੀਦੇ, ਇਹਨਾਂ ਨੂੰ ਇਹ ਨਹੀਂ ਪਤਾ ਕਿ 10 ਵਜੇ ਤੋਂ ਬਾਅਦ ਮੋਸਟ ਸਿਟੀ ਦੇ ਵਿੱਚ ਤੁਸੀਂ ਮਿਊਜ਼ਿਕ ਪਲੇ ਨਹੀਂ ਕਰ ਸਕਦੇ ਲਾਊਡਲੀ। ਸੋ 36 ਚੀਜ਼ਾਂ ਇਹਨਾਂ ਨੂੰ ਪਤਾ ਹੀ ਨਹੀਂ ਗਈ, ਤੇ ਲੋਕੀ ਫਿਰ ਜਾ ਕੇ ਮੱਥਾ ਨਹੀਂ ਮਾਰਦੇ। ਪਤਾ ਹੈ ਉਹਨਾਂ ਨੂੰ ਆ ਵੀ ਨਹੀਂ ਪਤਾ ਹੈ ਕਿ ਜੇ ਇੱਥੇ ਸਪੀਡਿੰਗ ਲਈ ਪੁਲਿਸ ਨੇ ਤੁਹਾਨੂੰ ਰੋਕ ਲਿਆ ਤੇ ਤੁਸੀਂ 500 ਦਾ ਨੋਟ ਦੇ ਕੇ ਅੱਗੇ ਨਹੀਂ ਜਾ ਸਕਦੇ।
ਤੁਹਾਨੂੰ ਸਿੱਧਾ ਸਪੀਡਿੰਗ ਦੀ ਚਾਰਜ ਲੱਗਣੀ ਹੈ। ਪੁਲਿਸ ਬਿਲਕੁਲ ਇਕੁਅਲੀ ਟਰੀਟ ਕਰਦੀ ਹੈ ਹਰੇਕ ਨੂੰ, ਤੇ ਯੂ ਵਿਲ ਗੈਟ ਇਨਟੂ ਟਰਬਲ। ਉਹ ਦੇਖ ਲਓ ਯੂਕੇ ਦੇ ਜਿਹੜਾ ਪ੍ਰਾਈਮ ਮਿਨਿਸਟਰ ਹੈ, ओरिएंटेशन वाला क्वेश्चन हो जाता है। हाँ ਯੂਕੇ जी, ਦੇ हाँ ਪ੍ਰਾਈਮ जी, ਮਿਨਿਸਟਰ ਟਿਕਟ ਮਿਲ sure। ਗਈ ਨਾ ਜੀ, ਬੈਲਟ ਨਹੀਂ ਸੀ ਪਾ ਕੇ ਗੱਡੀ ਚਲਾ ਰਿਹਾ। देखो बनती है टिकट ਉਹਨਾਂ ਦੀ ਬਣਦੀ ਹੈ, ਰਾਈਟ? ਬਿਲਕੁਲ ਮਿਲੇ ਜੀ ਉਹਨਾਂ ਨੂੰ। ਹੀ ਵਾਸ ਇਸ਼ੂਡ ਆਈ ਥਿੰਕ ਸਮ ਪੈਨਲਟੀ ਉਹਨਾਂ ਨੂੰ ਪੇ ਕਰਨੀ ਪਈ ਹੈ, ਕਿਉਂਕਿ ਹੀ ਡਿਡ ਅ ਵੀਡੀਓ ਵਾਈਲ ਡਰਾਈਵਿੰਗ ਐਂਡ ਹੀ ਵਾਸਨਟ ਵੀਅਰਿੰਗ ਦ ਸੀਟ ਬੈਲਟ। ਕਿਸੇ ਨੇ ਪੁਆਇੰਟਡ ਕੀਤਾ, ਦੈਨ ਹੀ ਵਾਸ ਗਿਵਨ ਇਟ। ਪੈਨਲਟੀ ਬਣਦੀ ਹੈ। ਇੱਥੇ ਲਾ ਇਸ ਐਕਸਟੈਂਟ ਦਾ ਕੰਮ ਕਰਦਾ, ਇਹ ਨਹੀਂਗਾ ਕਿ ਭੂਆ ਭਤੀਜ ਦਾ ਕੋਈ ਮਾਮਾ ਲੱਗੂ ਜਾਂ ਕੋਈ ਆਊਗਾ ਤੁਸੀਂ ਕੁਝ ਬਚ ਜਾਓਗੇ। ਸੋ ਮੈਨੂੰ ਲੱਗਦਾ ਹੈ ਇਹ ਸਟੂਡੈਂਟਸ ਨੂੰ ਇੰਟੀਗ੍ਰੇਟ ਕਰਨ ਦੇ ਵਿੱਚ ਅਸੀਂ ਫੇਲ ਹੋਏ ਹਾਂ, ਸਿਸਟਮ ਫੇਲ ਹੋਇਆ। ਬੁਲਾ ਲਿੱਤੇ ਹੈ, ਪਰ ਉਸ ਘਰ 'ਚ ਰਹਿਣਾ ਕਿੱਦਾਂ, ਇਹਦੇ ਤੌਰ ਤਰੀਕੇ ਕਿਸੇ ਨੇ ਨਹੀਂ ਸਮਝਾਏ। ਉਹ ਵਿਚਾਰੇ ਬਦਨਾਮੀ ਖੱਟ ਰਹੇ ਆ, ਕਮਿਊਨਿਟੀ ਬਦਨਾਮ ਹੋ ਰਹੀ ਹੈ। ਆਹ ਵਾਲੀ ਗੱਲ ਮੈਂ ਬਾਰ-ਬਾਰ ਫੀਲ ਕਰਦੀ ਹਾਂ। ਮੈਨੂੰ ਬਾਰ-ਬਾਰ ਲੱਗਦਾ ਹੈ ਕਿ ਕਾਲਜ ਜਿਹੜੀ ਓਰੀਐਂਟੇਸ਼ਨ ਦਿੰਦਾ ਹੈ ਜਾਂ ਯੂਨੀਵਰਸਿਟੀ ਜਿਹੜੀ ਓਰੀਐਂਟੇਸ਼ਨ ਦਿੰਦੀ ਹੈ, ਉਹ ਐਜੂਕੇਸ਼ਨ ਰਿਲੇਟਡ ਹੁੰਦੀ ਹੈ ਤੇ ਕੈਂਪਸ ਲਾਈਫ ਰਿਲੇਟਡ ਹੁੰਦੀ ਹੈ, ਰਾਈਟ? ਐਂਡ ਇਟਸ ਮੋਰ ਥਿਓਰੈਟੀਕਲ ਇਨ ਨੇਚਰ। ਆਈ ਥਿੰਕ ਜਿਹੜਾ ਸਟੂਡੈਂਟ ਯੂਰਪ ਤੋਂ ਆ ਰਿਹਾ ਹੈ, ਈਸਟਰਨ ਯੂਰਪ ਤੋਂ ਆ ਰਿਹਾ ਹੈ, ਜਾਂ ਸਾਊਥ ਏਸ਼ੀਅਨ ਫਾਰ ਈਸਟ ਤੋਂ ਆ ਰਿਹਾ ਹੈ, ਸਾਊਥ ਏਸ਼ੀਅਨ ਸਬ ਕੰਟੀਨੈਂਟ ਤੋਂ ਆ ਰਿਹਾ ਹੈ, ਜਾਂ ਅਫਰੀਕਾ ਜਾਂ ਲੈਟਿਨ ਅਮਰੀਕਾ, they come from very different cultural backgrounds. They whatever is normal for them is not normal here, and whatever is normal here ਉਹਨਾਂ ਨੂੰ ਅੰਦਾਜ਼ਾ ਹੀ ਨਹੀਂ ਹੈ। तो एक hands on, एक applied type ਦੀ orientation ਚਾਹੀਦੀ ਹੈ ਕਿ what are the general expectations, है ना? So this is something ਜਿਹੜੀ which could be provided by the colleges, definitely, universities, the educational institutions, plus ਸਾਡੇ ਜਿੰਨੇ ਵੀ settlement centers हैं जी, right? So yeah, I'm very vocal about this need ki I think and there's nothing wrong with it. There's nothing wrong with it. It's a very good thing actually. It will churn out better individuals, better permanent residents, better students, better workers. So when a person knows ki this is the parameter, these are the parameters within which we have to operate, if they clearly know their parameters and those are rubbed deep, ingrained deeply into them, that is going to have an impact. Absolutely. I do remember ਮੈਡਮ ਕਿ ਜਦੋਂ ਮੈਂ 2004 'ਚ ਆਇਆ, ਉਦੋਂ ਸਟੂਡੈਂਟਸ ਇੰਨੇ ਜ਼ਿਆਦਾ ਨਹੀਂ ਸੀ ਆਉਂਦੇ। ਉਦੋਂ ਤਾਂ ਸਾਨੂੰ ਵੀਜ਼ਾ ਲੈਣਾ ਬੜਾ ਮੁਸ਼ਕਿਲ ਸੀ। 4-4 ਸਾਲ ਵੇਟ ਕੀਤੀ ਅਸੀਂ ਇੱਥੇ। ਟੋਟਲੀ ਦਿਮਾਗ 'ਚੋਂ ਨਿਕਲ ਵੀ ਗਿਆ ਸੀਗਾ ਕਿ ਮੈਂ ਵੀਜ਼ਾ ਅਪਲਾਈ ਕੀਤਾ ਹੋਇਆ। ਆਈ ਹੈਡ ਐਕਚੁਅਲੀ ਪਰਚੇਜ਼ਡ ਏ ਹਾਊਸ। ਉਹਦੇ 2 ਸਾਲ ਨਹੀਂ ਹੋਏ, 2 ਸਾਲ ਵੀ ਨਹੀਂ ਰਹੇ ਕਿ ਸਾਨੂੰ ਵੀਜ਼ਾ ਆ ਗਿਆ। ਐਂਡ ਵੀ ਡਿਡਨਟ ਰਿਮੈਂਬਰ ਦੈਟ ਵੀ ਅਪਲਾਈ ਕੀਤਾ ਹੋਇਆ। ਫਟਾਫਟ ਅਸੀਂ ਵਾਈਂਡ ਅਪ ਕਰਕੇ ਇੱਥੇ। ਉਦੋਂ ਸਟੂਡੈਂਟਸ ਨਹੀਂ ਸੀ ਇੰਨੇ ਜ਼ਿਆਦਾ ਹੁੰਦੇ। ਹੁਣ ਤੇ ਪਲੇਨ ਜਿਹੜੇ ਆ ਸਟੂਡੈਂਟਸ ਤੇ ਹੀ ਆ ਰਹੇ। Right. They have a huge target of 1.5 million people in Canada, I think by 2025, something like that. Kuch idda target. Yes. And that's an immense target. That's a very big target. And and that is why all programs are shifting and changing at all times. Yeah. So Rupali ji, ਕੀ ਤੁਹਾਡੇ ਮਤਲਬ ਲੱਗਦਾ ਕਿ ਇਮੀਗ੍ਰੇਸ਼ਨ ਜਿਹੜੇ ਬੰਦੇ ਉੱਥੋਂ ਫਾਈਲ ਕਰਦੇ ਆ ਇੰਡੀਆ ਤੋਂ, ਉਹਨਾਂ ਨੂੰ ਕੀ ਸੋਚਣਾ ਚਾਹੀਦਾ, ਕਿਹੜੇ ਪੁਆਇੰਟਸ ਉਹਨਾਂ ਨੂੰ ਨਜ਼ਰ ਰੱਖਣੇ ਚਾਹੀਦੇ ਆ ਬਿਫੋਰ ਦੇ ਈਵਨ ਥਿੰਕ ਅਬਾਊਟ ਇਮੀਗ੍ਰੇਸ਼ਨ, ਕਿ ਤਾਂ ਕਿ ਦੇ ਕੈਨ ਗੋ ਸਮੂਥਲੀ ਥਰੂ ਇਟ? ਤੁਸੀਂ ਕੀ ਹੈਲਪ ਪ੍ਰੋਵਾਈਡ ਕਰ ਸਕਦੇ? ਮੇਰਾ ਇੱਕ ਬੜਾ ਫਰਮ ਪ੍ਰਿੰਸੀਪਲ ਹੈਗਾ ਹੈ ਕਿ I do not go with numbers, in the sense ਕਿ ਮੈਨੂੰ ਇਹ ਕਦੇ ਵੀ ਨਹੀਂ ਲੱਗਦਾ ਕਿ maximum to maximum applications ਕਰ ਦਈਏ। ਬਿਲਕੁਲ ਸਹੀ ਗੱਲ ਹੈ। So you prefer quality over quantity? Yes, and I also never try to fit, and this is something I'm very proud of, and I'm never going to change it. I never tried to fit a square peg into a round hole and a round peg into a square hole. I don't try to do that.
ਮਤਲਬ ਜੇ 24 ਸਾਲ 25 ਸਾਲ ਤੋਂ ਘੱਟ ਏਜ ਹੈ ਤੇ ਸਟੂਡੈਂਟ ਵੀਜ਼ਾ ਹੀ ਫਾਈਲ ਕਰਨਾ ਹੈ, well it does look like ਕਿ ਸਟੂਡੈਂਟ ਵੀਜ਼ਾ is the best option, ਲੇਕਿਨ ਜਿਹੜੇ ਬੱਚੇ ਦਾ ਮੈਨੂੰ ਦਿਸ ਰਿਹਾ ਹੈ ਕਿ this is probably not a good case for a student visa, so I will not, ਉਹ ਕਿੰਨਾ ਵੀ ਕਹਿ ਲੇ I will not. So my only thing is ਜਿਹੜੀ ਮੈਂ ਬਾਰ-ਬਾਰ ਕਹਿੰਦੀ ਆ, I'm very open in saying that ਕਿ ਕਿਸੇ ਵੀ ਅੰਨੀ ਦੌੜ ਦੇ ਵਿੱਚ ਨਾ ਪੈ ਜਾਵੋ। ਕਹਾਣੀ ਤਾਂ ਏਦਾਂ ਹੀ ਚੱਲਦੀ just look at what suits you। ਜਿੱਦਾਂ ਤੁਸੀਂ ਮੰਨ ਲਓ ਕੋਈ I'm thinking of an example here ਕਿ ਕੋਈ ਹੈਗਾ 22 23 24 ਸਾਲ ਦਾ ਮੰਨ ਲਓ ਬੱਚਾ ਹੈਗਾ ਹੈ, never been a great student, ਠੀਕ ਹੈ, ਜਾਂ ਫਿਰ ਮੰਨ ਲਓ ਸਟੂਡੈਂਟ ਬਹੁਤ ਵਧੀਆ ਹੈ ਮਗਰ ਉਹਦੀ ਇੰਗਲਿਸ਼ ਅਪ ਟੂ ਦ ਮਾਰਕ ਨਹੀਂ ਹੈ, तो बच्चे की करते हैं बड़ी मेहनत कर करके दे ट्राई कि किसी तरह इंग्लिश दा स्कोर आ जावे ते बस somehow खिंच के आपा हाँ IELTS क्लियर हो जाए ते somehow we should apply for a study permit। ਹੁੰਦਾ ਕੀ ਹੈ ਕਿ ਮੰਨ ਲਓ ਬੱਚਾ ਬਹੁਤ ਬ੍ਰਾਈਟ ਨਹੀਂ ਸੀਗਾ, ਜਾਂ ਮੰਨ ਲਓ ਮਤਲਬ ਉਹਦੇ ਮਾਰਕਸ ਬਹੁਤ ਵਧੀਆ ਨਹੀਂ ਸੀਗੇ, ਜਾਂ ਮੰਨ ਲਓ ਉਹ ਇੱਕ ਸਰਟਨ ਬੈਕਗਰਾਉਂਡ ਦਾ ਬੱਚਾ ਹੈ ਜਿਸ ਬੈਕਗਰਾਉਂਡ ਜਾਂ ਉਹਦੇ ਮਾਰਕਸ ਇਸ ਤਰ੍ਹਾਂ ਦੇ ਹੈ ਜਿੱਥੇ ਸਟੂਡੈਂਟ ਵੀਜ਼ਾ ਅਪਰੂਵ ਹੋਣ ਦੀ ਉਮੀਦ ਬੜੀ ਘੱਟ ਹੈਗੀ ਹੈ, ਤਾਂ ਮੈਂ ਕਾਹਦੇ ਲਈ ਉਹਨੂੰ ਸਟੂਡੈਂਟ ਵੀਜ਼ਾ ਤੇ ਪੁਸ਼ ਕਰਨਾ ਹੈ? ਆਈ ਡੋਂਟ। ਔਰ I really appreciate ਜਦੋਂ ਲੋਕੀ ਮੈਨੂੰ ਸਿੱਧਾ ਹੀ ਕਹਿ ਦਿੰਦੇ ਆ ਦੇਖੋ ਜੀ ਪੜ੍ਹਾਈ ਦੇ ਵਿੱਚ ਇੰਟਰਸਟ ਕੋਈ ਨਹੀਂ ਹੈ ਮੇਰਾ, ਲੇਕਿਨ ਸਾਰੇ ਕਹਿ ਰਹੇ ਹੈ ਕਿ ਤੁਹਾਨੂੰ ਇਹੀ ਕਰਨਾ ਹੈ, ਰਸਤਾ ਸ਼ਾਰਟਕਟ ਕੰਮ ਕਰੇਗਾ, ਹੋਰ ਕੁਝ ਸ਼ਾਰਟਕਟ ਇਹੀ ਹੈ, ਜਾਂ ਫਿਰ ਯੂ نو ਚੁੱਕੀ ਸਾਰੇ ਆਹੀ ਕਰੀ ਜਾਂਦੇ ਆ ਤੇ ਮੈਂ ਵੀ ਆਹੀ ਕਰਾਂਗਾ। ਦੂਸਰੀ ਗੱਲ ਇਹ ਹੋ ਗਈ ਕਿ ਮੇਰੇ ਵਰਗਾ 50 ਸਾਲ ਦਾ ਬੰਦਾ ਜਿਹਨੂੰ ਲੱਗਦਾ ਕਿ ਵੀਜ਼ਾ ਉਹ ਤਾਂ ਮਿਲਣਾ ਨਹੀਂ, ਕਿ ਜੀ ਮੈਂ ਸਟੂਡੈਂਟ ਪਰਮਿਟ ਤੇ ਚੱਲ ਜਾਵਾਂ ਉੱਥੇ। ਮੈਂ ਤੇ I rarely ever entertain, ਪਰ ਇਦਾਂ ਦੇ ਕੇਸਿਸ ਆਉਂਦੇ ਆ ਵੈਸੇ ਜਿਹੜੇ ਐਲਡਰ ਏਜ ਦੇ ਹੋਣ। ਲੋਕੀ ਪੁੱਛਦੇ ਹੈ ਕਿ ਜੀ ਹੋਰ ਕੋਈ ਤਰੀਕਾ ਨਹੀਂ ਨਿਕਲ ਰਿਹਾ ਤੇ ਫਿਰ should I apply for a study permit? Absolutely। ਮੇਰਾ ਇੱਕੋ ਹੀ ਜਵਾਬ ਹੁੰਦਾ ਹੈ ਕਿ ਜੇ ਤੁਸੀਂ ਆਫਿਸਰ ਹੁੰਦੇ, ਸਮਝ ਲਓ ਕਿ ਤੁਸੀਂ ਨਹੀਂ ਹੋ, ਤੁਸੀਂ ਇਮੀਗ੍ਰੇਸ਼ਨ ਕੇਸ ਆਫਿਸਰ ਹੋ ਸਾਹਮਣੇ, ਹਾਂ ਠੀਕ ਹੈ ਨਾ, ਤੇ ਤੁਹਾਡੇ ਸਾਹਮਣੇ ਆ ਵਾਲੀ ਐਪਲੀਕੇਸ਼ਨ ਆਈ ਹੈ ਤੁਹਾਡੀ 45 ਸਾਲ ਦਾ ਸਟੂਡੈਂਟ ਜੀ, ਤੇ ਬਹੁਤ ਸਾਲ ਪਹਿਲਾਂ ਬੈਚਲਰਸ ਕੀਤੀ ਸੀ, ਉਸ ਤੋਂ ਬਾਅਦ ਪਿਛਲੇ 20 ਸਾਲ ਤੋਂ ਕੰਮ ਕਰ ਰਹੇ ਹਨ ਐਂਡ ਸਡਨਲੀ ਡਿਪਲੋਮਾ ਜਾਂ ਫਿਰ ਮਾਸਟਰਸ ਕਰਨ ਨੂੰ ਆ ਰਹੇ ਹਨ ਜੀ, will you approve it? So they are able to answer it themselves, right? Absolutely, having said that, ऐसा नहीं है कि mature students ਕਦੇ ਵੀ ਨਹੀਂ successful ਹੁੰਦੇ। ਜਿੱਦਾਂ ਤੁਸੀਂ ਦੇਖੋ ਲੋਕੀ executive MBAs ਕਰਨ ਨੂੰ ਆਉਂਦੇ ਹੈ, ਲੋਕੀ ਕਦੀ specializations ਹੁੰਦੀ ਹੈ which make complete sense, ਠੀਕ ਹੈ ਨਾ, ਉਹ ਆਉਂਦੇ ਹੈ। So but generally speaking when it comes to the student visa, I think formula bada simple hai, you have to look like a student। if you don't look like a student, who's going to give you a student that's visa? true, that is fabulous। मैं दूसरी गल ये है कि तुहाडा एज केस ऑफिसर एक्सपीरियंस बड़ा लंबा चौड़ा रहा है, so you have the ability to see any file from the other side, not just as a थोड़ी जी शायद आप ही डेवलप हो गई है because any file डिपार्टमेंटल लेवल पे मैं देखी है sitting on the other side of the table कि एक I think एक सिक्स सेंस डेवलप हो गई है कि केड़ी एप्लीकेशन दी सेंस बन रही है ते केड़ी एप्लीकेशन। एब्सोल्युटली ਉਹ ਤੁਹਾਡਾ ਤਜਰਬਾ ਜਿਹੜਾ ਨਹੀਂ ਉਹ ਇਨਵੈਲਿਊਏਬਲ ਹੈ। I think the principle of only working with the right people comes from there। ਦੂਸਰੀ ਗੱਲ ਹੈ ਕਿ ਤੁਸੀਂ ਐਡਜੰਕਟ ਪ੍ਰੋਫੈਸਰ ਹੋ ਕੁਈਨਜ਼ ਯੂਨੀਵਰਸਿਟੀ ਦੇ ਨਾਲ, so that also adds to your caliber। so ਜਦੋਂ ਇਹ ਦੋਨੇ ਚੀਜ਼ਾਂ ਜੋੜਦੀ ਹੈ ਤਾਂ ਤੁਹਾਡੀ ਜਿਹੜੀ ਕੋਰ ਵੈਲਿਊਜ਼ ਹੈਗੀਆਂ that makes all the sense। So you have thank you so much for saying that conforming it's a tough behavior. industry and I try to deal with it। yeah you have conforming behavior in your practice at the college and from the other angle of the embassy point of view कि application किन्नी को legit है किन्नी को नहीं legit। ਮੈਨੂੰ ਤਾਂ ਇਹਨਾਂ ਪਤਾ ਜੀ ਕਿ ਮੇਰਾ
ਅਸੀਂ ਬੜਾ ਕਨਫਿਊਜ਼ ਕੀਤਾ ਕਿ ਅਸੀਂ ਉੱਥੇ ਕੈਮਿਸਟ ਬਣਨਾ ਹੈ, ਐਂਡ ਆਈ ਵਾਜ਼ ਇਨ ਫੋਰੈਂਸਿਕ ਸਾਇੰਸ। ਤੋ ਮੇਰੇ ਸਕੋਰ ਵੀ ਕੋਈ 82 ਕ੍ਰਾਸ ਕਰ ਗਏ ਸੀਗੇ ਤੇ 60 ਸਮਥਿੰਗ ਚਾਹੀਦੇ ਸੀਗੇ। ਤੇ ਮੈਨੂੰ ਸਾਰਿਆਂ ਨੇ ਕਿਹਾ ਵੀ ਤੇਰੀ ਤਾਂ ਇਮੀਗ੍ਰੇਸ਼ਨ 100% ਪੱਕੀ ਆ, ਕੋਈ ਤੈਨੂੰ, ਕਿਉਂਕਿ ਜਿਨ੍ਹਾਂ ਦੇ 65 62 ਸਕੋਰ ਆਇਆ ਉਹਨਾਂ ਦੀ ਇੰਟਰਵਿਊ ਨਹੀਂ ਆਈ, ਸਿੱਧੇ ਵੀਜ਼ਾ ਆ ਗਏ। ਉਹ ਮੈਂ ਹੀ ਇਕੱਲਾ ਸੀਗਾ ਜਿਹਦੀ ਇੰਟਰਵਿਊ ਆਈ। ਸਾਨੂੰ ਸਮਝ ਨਹੀਂ ਆਇਆ ਕਿ just think that is an experience in itself, right? कि कोई तो वजह रही होगी and you were able to answer the questions and you know qualify. So ਜੀ I ਉਹ think ਤੁਹਾਨੂੰ ਲਿਖ that ਕੇ was ਭੇਜਦੇ ਆ, great. ਉਹ ਦੇ ਡੂ ਸੈਂਡ ਯੂ ਦਾ ਰੀਜ਼ਨ ਕਿ ਅਸੀਂ ਤੁਹਾਨੂੰ ਇੰਟਰਵਿਊ ਕਰਨਾ, ਸਮਥਿੰਗ ਕੇਮ ਅਪ, ਜਾਂ ਸ਼ਾਇਦ ਮੈਂ ਆਪ ਹੀ ਸੋਚ ਲਿਆ ਕਿ ਇਹ ਹੋ ਸਕਦਾ। ਤੇ ਉਹ ਮੈਨੂੰ ਇਹ ਸੀ ਕਿ ਫੋਰੈਂਸਿਕ ਸਾਇੰਸ ਨੂੰ ਕੈਮਿਸਟ ਦੇ ਨਾਲ ਕਿੱਦਾਂ ਰਿਲੇਟ ਕੀਤਾ ਜਾਏ, ਜਿਹੜੀ ਸਾਡੀ ਐਨਓਸੀ ਲਿਸਟ ਸੀਗੀ ਉਸ ਟਾਈਮ ਦੀ, ਕਿਉਂਕਿ ਆਈ ਇਜ਼ ਫਾਈਲਡ ਐਜ਼ ਅੰਡਰ ਕੈਮਿਸਟ ਕੈਟਾਗਰੀ। ਤੇ ਮੈਨੂੰ ਉੱਥੇ ਬੁਲਾਇਆ ਗਿਆ ਤੇ ਇਟ ਹਾਰਡਲੀ ਟੁੱਕ 30 seconds ਟੂ ਆਈ ਥਿੰਕ ਅ ਮਿਨਟ ਔਰ ਟੂ, ਮੇਬੀ ਅ ਮਿਨਟ ਬੇਅਰਲੀ। ਮੈਡਮ ਸੀ ਨਾਲ, ਮੈਂ ਸੀ, ਉਹਨੇ ਮੈਨੂੰ ਬੁਲਾਇਆ। ਉਹ ਕਹਿੰਦਾ ਆਈ ਡੂ ਨਾਟ ਅੰਡਰਸਟੈਂਡ how you fit as a chemist when you are working as a forensic scientist. How are these two relevant? Then I told him कि ਅਸੀਂ blood sample ਜਿਹੜੇ ਲੈਂਦੇ ਆ, we treat them as chemicals, we prepare special chemicals, we use those chemicals at a micro level, we run these techniques. It is all chemical process, it's called biochemical process, and we try to find out कि ਇਹ groups ਕੀ ਹੈਗੇ ਆ, protein enzymes ਕੀ ਹੈਗੇ ਆ, this is what we determine. And he was immediately convinced. ਉਹਨੇ ਕਿਹਾ okay, you are done, but do you want me to call my wife? He said no, that's fine, we are okay with it, you will get your medical and all those things. Because एक general perception ਜਿਹੜਾ ਹੈਗਾ forensic scientist ਦਾ, that we think that it's all about fingerprints. ਰਾਈਟ, ਆਪਾਂ ਉਹ ਬਾਲੀਵੁੱਡ ਵਾਲਾ ਇੰਪ੍ਰੈਸ਼ਨ ਲੈ ਕੇ ਚੱਲਦੇ ਹਾਂ ਕਿ ਫੋਰੈਂਸਿਕ ਸਾਇੰਸ ਮੀਨਸ ਉਹ ਫੋਰੈਂਸਿਕ ਟੀਮ ਆ ਰਹੀ ਹੈ, ਉਹ ਕੁਝ ਪਾਊਡਰ ਜਿਹਾ ਪਾ ਕੇ ਫਿੰਗਰਪ੍ਰਿੰਟਸ ਲਿਫਟ ਕਰ ਰਹੀ ਹੈ, that is our understanding. ਲੇਕਿਨ ਇਨ ਡੈਪਥ ਜਦੋਂ ਤੁਸੀਂ ਫੋਰੈਂਸਿਕ ਸਾਇੰਸ ਨੂੰ ਦੇਖਦੇ ਹੋ ਤੇ the amount of interaction of chemical with biological It's goes all on. biochemical analysis. I begin to understand how technical it is. So it's great that you were able to convince. Yeah, for some weird reason I am always confident about my profession, so because I go very thorough in it. So that was the only thing I thought, and that was what he actually asked me. And the second thing he asked me was to show him my experience certificate, which was extremely difficult to procure because nobody in my office wanted anyone to leave. ਉਹ ਡੱਡੂ ਵਾਲੀ ਕਹਾਣੀ ਸੁਣੀ ਨਾ ਜੀ, ਕਿ ਡੱਡੂ ਖੁੱਲੇ ਡੱਬੇ 'ਚ ਐਕਸਪੋਰਟ ਕਰਦੇ ਆ, ਕਹਿੰਦੇ ਕੀ, ਕਹਿੰਦੇ ਇੱਕ ਨਿਕਲੂਗਾ ਦੂਜੇ ਬਾਹਰ ਖਿੱਚ ਲੈਣਗੇ। ਸਾਡੇ ਦਫ਼ਤਰ 'ਚ ਇਹੋ ਜਿਹਾ ਹਾਲ ਸੀ। So I have to convince my immediate superior to not tell the director and give me the experience certificate. Those two things these are very practical difficulties. These are very practical difficulties. ਪਰ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਜੀ। ਤੇ ਸਾਡੇ ਪ੍ਰੋਗਰਾਮ ਤੁਸੀਂ ਜ਼ਰੂਰ ਆਇਆ ਕਰੋ ਜੀ, ਬਾਰ-ਬਾਰ ਆਇਆ ਕਰੋ, ਤੇ ਅਸੀਂ ਸਟਰੋਂਗਲੀ ਰਿਕਮੈਂਡ ਕਰਾਂਗੇ ਕਿ ਕਰੋ, ਆਪਾਂ ਆ ਜਾਵਾਂਗੇ, ਨੋ ਪ੍ਰੋਬਲਮ। ਹਾਂਜੀ, ਸੋ ਕਿਉਂਕਿ ਇਹ ਤੁਸੀਂ ਕਹਿ ਲਓ ਕਿ ਸਾਡਾ ਅੱਜ ਇੱਕ ਇੰਟਰੋਡਕਟਰੀ ਤੁਹਾਡੇ ਨਾਲ ਸੈਸ਼ਨ ਹੋਇਆ। ਸੋ 11:30 ਦਾ ਟਾਈਮ ਹੋ ਗਿਆ ਜੀ, ਅਸੀਂ 1 ਮਿੰਟ ਉੱਪਰ ਚੱਲ ਰਹੇ ਹਾਂ। ਆਗਿਆ ਲੈਣੀ ਚਾਹਾਂਗੇ ਸਾਰੇ ਦਰਸ਼ਕਾਂ ਤੋਂ ਇਸ ਵਕਤ, ਤੇ ਤੁਸੀਂ ਜਾਣ ਵੇਲੇ ਕੁਝ ਕਹਿਣਾ ਚਾਹੋ ਤਾਂ ਪਲੀਜ਼, ਦਿਸ ਇਜ਼ ਯੋਰ ਟਾਈਮ। ਮੈਨੂੰ ਬਸ ਇੱਕੋ ਹੀ ਗੱਲ ਕਹਿਣੀ ਹੈ, ਟੂ ਇਮੀਗ੍ਰੇਟ ਟੂ ਕੈਨੇਡਾ ਬਹੁਤ ਸੋਹਣਾ ਸੁਪਨਾ ਹੈ, ਬਹੁਤ ਪਿਆਰੀ ਡ੍ਰੀਮ ਹੈ। ਆਪਣੀ ਡ੍ਰੀਮ ਨੂੰ ਨਹੀਂ ਛੱਡਣਾ, ਬਟ ਜਸਟ ਰਿਮੈਂਬਰ ਇੱਕ ਤੁਹਾਡੇ ਲਈ ਪ੍ਰੋਪਰ ਰਸਤਾ ਬਣਿਆ ਹੋਇਆ ਹੈ। ਉਹ ਰਸਤਾ ਲੱਭ ਕੇ ਉਸ ਰਸਤੇ ਤੇ ਆਓ, not because ਕਿ ਤੁਹਾਡਾ ਗੁਆਂਢੀ ਕਿਹੜੇ ਰਸਤੇ ਆ ਰਿਹਾ ਹੈ ਤੇ ਤੁਹਾਡਾ ਕਜ਼ਨ ਕਿਹੜੇ ਰਸਤੇ ਆਇਆ ਸੀ, ਤੇ ਯੂ نو ਕੋਈ ABC ਕਿਸ ਤਰ੍ਹਾਂ ਆ ਰਿਹਾ ਹੈ। there is a pathway for you. ਤੁਹਾਡੇ ਲਈ ਸਪੈਸੀਫਿਕਲੀ ਜਿਹੜਾ ਰਸਤਾ ਹੈ, ਉਹ ਰਸਤਾ ਆਈਡੈਂਟੀਫਾਈ ਕਰੋ, ਐਂਡ ਕੈਨੇਡਾ ਇਜ਼ ਅ ਵੈਲਕਮਿੰਗ ਕੰਟਰੀ, ਬਟ ਡੂ ਦ ਰਾਈਟ ਥਿੰਗ, ਰਾਈਟ, ਡੂ ਦ ਰਾਈਟ ਥਿੰਗ। ਬਹੁਤ ਹੀ ਵਧੀਆ ਗੱਲ ਤੁਸੀਂ ਕੀਤੀ ਹੈ ਜੀ। ਤੁਹਾਡੇ ਲਈ ਨਹੀਂ। ਯਾ ਐਬਸੋਲੂਟਲੀ ਰਾਈਟ। ਤੋ ਇਹ ਸੀ ਸਾਡੇ ਨਾਲ ਜੁੜੇ ਹੋਏ ਰੂਪਾਲੀ ਗੁਲਾਟੀ ਜੀ ਫਰੋਮ ਸਿਨਰਜੀ ਇਮੀਗ੍ਰੇਸ਼ਨ। ਇਹਨਾਂ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਇਹਨਾਂ ਦੇ ਨੰਬਰ ਹੈਗੇ ਆ 4162680596, info@synergyimmigration.com, SYNERGY
immigration.com ਤੇ ਇਹਨਾਂ ਨੂੰ ਤੁਸੀਂ ਈਮੇਲ ਡ੍ਰੌਪ ਕਰ ਸਕਦੇ ਹੋ। ਦੇ ਵਿਲ ਪ੍ਰੋਮਪਟਲੀ ਰਿਪਲਾਈ ਟੂ ਯੂ ਵਿਦਿਨ ਦਾ ਟਾਈਮ ਫਰੇਮ ਦੇ ਹੈਵ, ਕਿਉਂਕਿ ਬਿਜ਼ੀ ਨੇ, ਚੰਗਾ ਕੰਮ ਕਰਦੇ ਆ, ਅਤੇ ਮੈਂ ਤੁਹਾਨੂੰ ਜ਼ਰੂਰ ਕਹੂੰਗਾ ਕਿ ਇਹਨਾਂ ਨੂੰ ਇੱਕ ਵਾਰੀ ਕੰਟੈਕਟ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਸਹੀ ਡਾਇਰੈਕਸ਼ਨ ਦਿੱਤੀ ਜਾ ਸਕੇ, ਨਾ ਕਿ ਤੁਹਾਨੂੰ ਕੋਈ ਮਿੱਠੀਆਂ ਗੋਲੀਆਂ ਦੇ ਕੇ ਇੱਦਾਂ ਭੰਬਲ ਭੂਸੇ 'ਚ ਪਾ ਦਿੱਤਾ ਜਾਏ ਕਿ ਮੁੜ ਕੇ ਤੁਸੀਂ ਇਮੀਗ੍ਰੇਸ਼ਨ ਤੱਕ ਹੀ ਵਿਜ਼ਿਟਰ ਵੀ ਆਉਣ ਜੋਗੇ ਨਾ ਰਹੋ ਕੈਨੇਡਾ ਦੇ ਵਿੱਚ। ਸੋ ਜਾਣ ਤੋਂ ਪਹਿਲਾਂ ਅਸੀਂ ਉਹਨਾਂ ਸਾਰੇ ਪਰਿਵਾਰਾਂ ਨਾਲ ਉਹਨਾਂ ਦੇ ਦੁੱਖ ਵਿੱਚ ਸ਼ਰੀਕ ਹੋਵਾਂਗੇ, ਆਪਣੇ ਡੀਪੈਸਟ ਸਿੰਪਥੀਜ਼ ਦਿਆਂਗੇ ਜਿਨ੍ਹਾਂ ਦੇ ਪਰਿਵਾਰ ਦਾ ਜੀ ਅੱਜ ਦੇ ਦਿਨ ਵਿਛੜ ਗਿਆ। ਪਰਮਾਤਮਾ ਵਿਛੜੀ ਰੂਹ ਨੂੰ ਸ਼ਾਂਤੀ ਬਖਸ਼ੇ, ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਤੁਹਾਨੂੰ ਇਸ ਸਦਮੇ ਤੋਂ ਉੱਭਰਨ ਦੀ ਤਾਕਤ ਬਖਸ਼ੇ। ਕੱਲ੍ਹ ਮੰਗਲਵਾਰ ਨੂੰ ਅਸੀਂ ਹਾਜ਼ਰ ਹੋਵਾਂਗੇ ਤੁਹਾਡੇ ਨਾਲ। ਸਰਬਜੀਤ ਲੁੱਦੜ ਜੀ ਇੰਡੀਆ ਗਏ ਹੋਏ ਆ, ਵਿਆਹਾਂ 'ਚ ਬਿਜ਼ੀ ਹੈ। ਮੈਂ ਦੇਖਿਆ ਜੀ ਉਹ ਰੰਗ ਬਿਰੰਗੇ ਸਾੜੀਆਂ ਅਤੇ ਜੁਐਲਰੀ ਪਾ ਕੇ ਡਾਂਸ ਕਰ ਰਹੇ। ਮੈਨੂੰ ਉਮੀਦ ਨਹੀਂ ਆ ਕਿ ਉਹ ਸਾਡੇ ਨਾਲ ਜੁੜਨਗੇ, ਪਰ ਕੋਈ ਮਸਲਾ ਨਹੀਂ ਗਾ, ਆਪਾਂ ਪ੍ਰੋਗਰਾਮ ਤੁਹਾਡੇ ਨਾਲ ਇੱਦਾਂ ਹੀ ਜਾਰੀ ਰੱਖਾਂਗੇ 10:30 ਤੋਂ ਲੈ ਕੇ 11:30 ਵਜੇ ਤੱਕ। ਆਗਿਆ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ